जस टीवी देख रहे हो तुसी, मैं के पी सिंह टू द पॉइंट तुहाडा सब का स्वागत करता। पंजाब एग्रीकल्चर यूनिवर्सिटी पूरी तरह तैयार है ते लुधियाने तो चंडीगढ़ तक सियासत जिहड़ी वो वार पलटवार विच रुझी हुई है। किन्ने आना किन्ने नहीं आना, किन्ने एजेंडे विचारे जाने चाहिए, इन्हां सारयां ते सवाल चुके जा रहे हैं। पर इस दे विचाले मुख विरोधी धिरां जिहड़ियां वो टीवी डिबेट विच भी नहीं आके राजी। वो क्यों नहीं आके राजी, असी इस लई सानूं पुछना पै रहा कि विरोधियों का किनारा। सियासत कहती की पी है, पहले सुन लीए। तो मोटे मोटे तौर पर जिहड़ा रवैया विरोधी पार्टियां का है उहदे च ते ऐ लग रहा है भी ये किते ना किते इस बहुत इंपोर्टेंट मुद्दियां तो चर्चा तो भजना चाहते आ, पार्टीसपेट नहीं करना चाहते। पर तुहाडे राही मैं फिर उन्होंने रिक्वेस्ट करदा, अपील करदा कि 1 नवंबर नू होण जा रही इस इंपोर्टेंट पोलिटिकल चर्चा च जरूर जाखड़ साहब, सुखबीर सिंह बादल साहब, प्रताप बाजवा जी और राजा वड़ेंग बतौर कांग्रेस प्रधान हिस्सा लैन। फिर बुलाए दरबार साहब जांदा नवजोत सिंह सिद्धू मसला तो यह सी कि भाई पानी मगर डिबेट रख ली जी बड़िया मुद्दों की, ट्वीट भी करता और बाई इनविटेशन चार बंदिया नौ भेजते कि आ पार्टिया के बंदे आ जान और मैं किसी ना डिबेट नहीं करनी। तो विधानसभा तुसी की करते ऑन अ डेली बेसिस कोई भी ओपोजिशन पार्टी या श्रोमणी अकाली दल भगवंत मान दे केजरीवाल दे बिग बॉस शो का हिस्सा नहीं बनन लगी। क्यों पुलिस लगा रही है, किनू रोकन दा, केड़े बंदे, किस तो खतरा है? क्योंकि एडीजीपी लॉ एंड ऑर्डर उन्हां दा उत्थे पहुंचना एक बड़ा संकेतिक मसला है साहब, भी सरकार नू लॉ एंड ऑर्डर दा अंदेशा है भी उत्थे जिहड़ी है कानून व्यवस्था बिगड़ूगी। एक प्री प्लैंड जिहड़ी है जिहड़ी सरकार दी पॉलिसी है कन्फ्रंटेशन क्रिएट करन दी, एक इस किस्म दा माहौल बनाया जा रहा है भी उत्थे सिंह फसन, उत्थे छित्रो छित्री होण, लोग अपनी डिमांड्स लैके उत्थे जाणगे, खुला सद्दा देता बैठे मुख्यमंत्री साहब भी पंजाब दी जनता नू खुला सद्दा है। बड़ा सवाल असीं इह पुछांगे, खुली बहस ते सियासी बयानबाजियां ने पंजाबियां अग्गे की खोल के रख दिता, इस सवाल से चर्चा होगी। जो पैनल साढ़े नाल तारफ करा रहे हैं गुरमीत सिंह पलाई, सीनियर जर्नलिस्ट ने, बहुत लंबा तैयार मैं पलाई साहब का, पलाई साहब थोड़ा बहुत स्वागत है सर। मेजर RPS मल्होत्रा, आम आदमी पार्टी स्पोक्सपर्सन है, मिस्टर मल्होत्रा थोड़ा बहुत स्वागत है। प्रोफेसर रौनकी राम, राजनीति शास्त्र के विद्यार्थी तैयार करते हैं तो पोलिटिकल एनालिस्ट ने, प्रोफेसर रौनकी राम थोड़ा बहुत स्वागत है सर। नरेंद्र कुमार ग्राउंड जीरो तो साढ़े नाल ने, साडे जर्नलिस्ट ने जस टीवी के, नरेंद्र थोड़ा बहुत स्वागत है। सब तो पहला सवाल मिस्टर मल्होत्रा तुम्हें करना चाहूँगा, मिस्टर मल्होत्रा तुसीं सर रस्मी तौर ते सद्दा दित्ता सीगा सारियां पार्टियां नूं जिन्हां जिन्हां नूं तुसीं सद्दिया सी, जां सिर्फ सोशल मीडिया ते? नहीं नहीं, रस्मी तौर ते सद्दा उन्हां सारयां कोल जा चुका हैगा, तां ही तां तुहानूं उन्हां दे रिएक्शन देखण नूं मिल रहे हैगे, सारयां कोल रस्मी तौर ते सद्दा पहुंच चुका है जी। ते किसी दी यस आई सर? नहीं, हजे तक किसी दी भी फॉर्मल यस नहीं आई, तुहाडे सामणे ही है, कदी हां कदी ना, कदी एक कदम अगे दो कदम पिछे, ये तो कल मौके पर ही पता चलेगा। क्योंकि इन्हां दे बुलारे कहंदे ने जी कि 48 घंटे पॉलिटिक्स विच बहुत लंबा समा हुंदा, तो बड़ी हैरानी की गल है कि भी उन्हां नूं अपने सोच ते अपने फैसलियां ते कोई भरोसा नहीं, और जे उन्हां नूं अपने आप ते भरोसा नहीं भी 48 घंटे बाद वो की करनगे ते जनता उन्हां ते की भरोसा करेगी जी। तुहानूं अजीब नहीं लग रहा कि अपोजिशन का कोई भी नुमाइंदा टीवी डिबेट्स विच भी नहीं आ रहा? ਲੋਤਰਾ ਸਾਹਿਬ ਕਿਹਦੇ ਨਾਲ ਡਿਬੇਟ ਕਰੋਗੇ ਤੁਸੀਂ? KP ਜੀ ਦੇਖੋ, ਇਹ ਸਵਾਲ ਸਿਰਫ SYL ਦੇ ਪਾਣੀਆਂ ਦਾ ਨਹੀਂ ਹੈ, ਇੱਕ ਬੜਾ ਵੱਡਾ ਸਵਾਲ ਹੈ ਇਹ ਸਾਡੇ ਕਿਰਦਾਰ ਦਾ, ਸਾਡੇ ਰਾਜਨੀਤਿਕ ਪਾਰਟੀਆਂ ਦੇ ਕਿਰਦਾਰ ਦਾ, ਭਰੋਸੇ ਦਾ। ਔਰ ਕਿਧਰੇ ਨਾ ਕਿਧਰੇ ਉਹਨਾਂ ਸਾਰਿਆਂ ਨੂੰ ਲੱਗ ਰਿਹਾ ਕਿ ਪਹਿਲਾਂ ਅੱਜ ਤੋਂ 20-25-30 ਸਾਲ ਪਹਿਲਾਂ ਜਿਸ ਤਰ੍ਹਾਂ ਥੋੜ੍ਹਾ ਜਿਹਾ ਹਨੇਰੇ ਦਾ ਯੁੱਗ ਸੀ, ਇਨਫੋਰਮੇਸ਼ਨ ਟੈਕਨੋਲੋਜੀ ਨਹੀਂ ਸੀ, ਇੰਟਰਨੈਟ ਨਹੀਂ ਸੀ, ਮੀਡੀਆ ਦੀ ਇੰਨੀ ਰੀਚ ਨਹੀਂ ਸੀ, ਲੋਕਾਂ ਕੋਲ ਮੋਬਾਈਲ ਨਹੀਂ ਸੀ, ਤਾਂ ਇੱਕ ਸ਼ਹਿਰ 'ਚ ਝੂਠ ਬੋਲਿਆ, ਦੂਜੇ ਸ਼ਹਿਰ 'ਚ ਜਾ ਕੇ ਦੂਜਾ ਝੂਠ ਬੋਲਦਾ, ਤਾਂ ਲੋਕਾਂ ਨੂੰ ਪਤਾ ਨਹੀਂ ਸੀ ਚੱਲਦਾ।
हूँ इन्हों लगता है कि असी जो कुछ किया है साढ़े जोड़े भी कर्म रहे हैं जो असी पंजाब के हित वेचे हैं पंजाब नाल दगा कमाया वो लोगों के सामने आ रहा है तो अंदरों अंदरी इन्हों लग रहा है कि साडा झूठ जो एक्सपोज हो रहा है तो इस करके इन्हों की हिम्मत नहीं पै रही अगे आने की मैं ये समझता नहीं मोहता साहब तुम कह रहे दगा कमाया पंजाब के हित वेचे है सर जे सब कुछ उन्होंने किया ताई पंजाबियों ने सजा दी है ना 92 MLA तुहानू ताई दित्ते है ना मलोत्रा साहब होर कहड़ा टेस्ट लेना चाहुंदे तुसीं नहीं नहीं तुसीं देखो ना कि उस दे बावजूद जिहड़ा वो नित दिहाड़ी झूठ फैलांदे हैगे है कि जिवें पिछे जे इन्हां ने कीता जी सुप्रीम कोर्ट च होर बयान देता तो बाहर कुछ होर कह रही है आम आदमी पार्टी या होर किन्नियां चीज़ां तो वो सारा कुछ जिहड़ा लोगों के सामने आना चाहिए और उस तो पहलां भी होर जिहड़े मुद्दे हैगे है पंजाब दे जिमें कि तुसी देखो बिजली जिहड़ी है वो अज भी जे तुसी नैट ते देखो जिहड़ी नैशनल पावर मार्केट है उत्थे 2 to 3 रुपए यूनिट मिलती है पर इन्हां ने 8.96 रुपए यूनिट खरीदी और 2000 MW की लोड़ सी 4000 MW खरीद ली और 25 साल लिए पंजाब नूं बन गए और उस विच होर भी जिहड़ियां कंडीशनां सारियां प्राइवेट कंपनियां दे हित दियां इन्हां ने डिसाइड कर दी सो इहो जिहा होर तुसीं सड़कां दा मुद्दा लै लो कि कहिंदे वी सड़कां बनाईआं जां वेचीआं तुसीं सड़कां हर 50 किलोमीटर बाद तुहानूं लुट लिया जांदा हल सीधा सी ना सर विधानसभा वाइट पेपर रख दिंदे तुसीं जिहड़े जिहड़े इशू दा तुसीं तुहानूं लगदा वी तुहानूं बदनाम कर रहे इह नहीं कई चीज़ां होंदियां जी कोई गल नहीं वह भी तरीका हैगा ये भी तरीका हैगा असीं इन्हां नूं बुलाने आके अपना पक्ष रखण लोगों के सामने रखण ओपन स्टेज ते और बड़ा सिक्योर असीं इन्हां नूं माहौल दे रहे हैं उत्थे हालांकि बाजवा साहब ते जाखड़ साहब कह रहे हैं सिक्योरिटी क्यों लगाई जनाब तुहाडी सिक्योरिटी लई तुहाडी सुरक्षा लई ही लगाई ताकि तुसीं आजाद मन ना ला के बिना डरदे उत्थे आके अपनी गल कह सको पर एक बाल दी खाल निकालदे ने गल गल च हुज्जतबाजी करदे ने तो इन्हां दा जो स्टैंड है ना सर तुहानूं लगदा है कि हुण तकर तुहानूं यही लगदा है कि तुसीं बोलोगे ते तुसीं ही सुनाओगे लोकां नूं इस तों अलावा अपोजिशन नहीं होगी तुहानूं हुण तकर यही लगदा पिया असीं हजे भी इन्हां नूं पुरजोर बेनती करदे हां कि पंजाब दे हित विच लोकतंत्र दे हित विच पारदर्शिता दे हित विच प्लीज आओ आके अपनी गल रखो जिहड़ा समां तुहानूं दित्ता है तुहानूं जिहड़ा स्टेज दित्ता हैगा उसनूं गवाओ ना सामने आके अपनी गल रखो तुसीं इह शब्द वरतना चाहुंदे हो कि विरोधी दौड़ गए इह तां कल पता चल जाएगा सर चलो ठीक है नरेंद्र कुमार ठीक है नरेंद्र कुमार ग्राउंड ते है नरेंद्र जिहड़ा ओपोजिशन यह सवाल चकती पी है कि ADGP लॉ एंड ऑर्डर नूं उत्थे जाना पै रहा है तो उत्थे कानून व्यवस्था विगड़न का खदशा हैगा ਤੁਹਾਨੂੰ ਵੀ ਇਉਂ ਲੱਗਦਾ ਗਰਾਊਂਡ ਤੇ ਜਾਂ ਨਹੀਂ ਜਾਂ ਆਪੋਜੀਸ਼ਨ ਐਵੇਂ ਸਵਾਲ ਚੱਕਦੀ ਪਈ ਹੈ ਦੇਖੋ ਜੋ ਸੂਤਰਾਂ ਤੋਂ ਹੁਣ ਤੱਕ ਜਿਹੜੀ ਜਾਣਕਾਰੀ ਮਿਲੀ ਆ ਸੁਰੱਖਿਆ ਜਿਹੜੀ ਆ ਲੁਧਿਆਣੇ ਦੇ ਵਿੱਚ ਬਹੁਤ ਸਾਰੀ ਵਧਾ ਦਿੱਤੀ ਗਈ ਆ ਬਾਹਰ ਤੋਂ ਵੀ ਫੋਰਸ ਜਿਹੜੀ ਲਿਆਂਦੀ ਗਈ ਆ ਕਿ ਡਿਬੇਟ ਦੇ ਵਿੱਚ ਕੋਈ ਸ਼ਰਾਰਤੀ ਅਨਸਰ ਜਿਹੜੇ ਨੇ ਉਹ ਖਰਾਬ ਕਰ ਸਕਦੇ ਨੇ ਇਸ ਕਰਕੇ ਜਿਹੜੀ ਆ ਸੁਰੱਖਿਆ ਵਧਾਈ ਗਈ ਆ ADGP ਰੈਂਕ ਦੇ DGP ਰੈਂਕ ਦੇ ਕਈ ਅਫਸਰ ਜਿਹੜੇ ਨੇ ਮੌਕੇ ਤੇ ਮੌਜੂਦ ਨੇ ਕੱਲ੍ਹ ਤੋਂ ਹੀ ਜਿਹੜੀਆਂ ਸੀਨੀਅਰ ਅਧਿਕਾਰੀ ਨੇ ਪੁਲਿਸ ਜਿੰਨੇ ਵੀ SHO ਨੇ ਸਾਰੇ ਹੀ ਉਸ ਹਾਲ ਦੇ ਜਿਹੜੇ ਆਸ ਪਾਸ ਜਿਹੜੇ ਨੇ ਲਗਾਏ ਗਏ ਨੇ ਇਸ ਤੋਂ ਇਲਾਵਾ ਮਨਮੋਹਨ ਸਿੰਘ ਆਡੀਟੋਰੀਅਮ ਦੀ ਗੱਲ ਨਹੀਂ ਹੈਗੀ ਕਿਉਂਕਿ ਯੂਨੀਵਰਸਿਟੀ ਦੇ ਵਿੱਚ ਹੈਗਾ ਵਾ ਯੂਨੀਵਰਸਿਟੀ ਦੀ ਆਪਣੀ ਸਿਕਿਉਰਿਟੀ ਹੈਗੀ ਗੇਟ ਦੇ ਅੰਦਰ ਜਦੋਂ ਐਂਟਰ ਹੋਣਾ ਵਾ ਤਾਂ ਬਿਨਾਂ ਸਿਕਿਉਰਿਟੀ ਉਹ ਚੈਕਿੰਗ ਤੋਂ ਬਿਨਾਂ ਅੰਦਰ ਨਹੀਂ ਜਾਣ ਦਿੱਤਾ ਜਾਂਦਾ ਜਿੰਨਾਂ ਕੋਲ ਪਾਸ ਆ ਉਹਨਾਂ ਨੂੰ ਅੰਦਰ ਐਂਟਰੀ ਕਰਨ ਦਿੱਤੀ ਜਾਂਦੀ ਆ ਸੋ 3 crore ਪੰਜਾਬੀਆਂ ਨੂੰ ਖੁੱਲ੍ਹਾ ਸੱਦਾ ਦਿੱਤਾ ਗਿਆ ਵਾ ਜਿਹੜਾ ਪਹਿਲਾਂ ਆਊਗਾ ਉਸਨੂੰ ਅੰਦਰ ਕੁਰਸੀ ਜ਼ਰੂਰ ਮਿਲ ਜਾਏਗੀ 1200 ਬੰਦਿਆਂ ਦਾ ਬੈਠਣ ਦੀ ਵਿਵਸਥਾ ਹੈਗੀ ਆ 200 ਰਿਜ਼ਰਵ ਕੀਤੇ ਗਏ ਨੇ ਜਿਹੜੇ ਕਿ ਪੁਲਿਸ ਮੁਲਾਜ਼ਮਾਂ ਲਈ ਰਿਜ਼ਰਵ ਕੀਤੀਆਂ ਗਈਆਂ ਨੇ ਕੁਰਸੀਆਂ 1000 ਬੰਦਾ ਜਿਹੜਾ ਵਾ ਜੋ ਪਹਿਲਾਂ ਆਊਗਾ ਉਸਨੂੰ ਅੰਦਰ ਬੈਠਣ ਦੀ ਇਜਾਜ਼ਤ ਦਿੱਤੀ ਗਈ ਆ ਪਰ ਜੋ ਹੁਣ ਤੱਕ ਜਾਣਕਾਰੀ ਮਿਲੀ ਆ ਸੁਰੱਖਿਆ ਨੂੰ ਲੈ ਕੇ ਕਿ ਸ਼ਰਾਰਤੀ ਅਨਸਰ ਜਿਹੜੇ ਨੇ ਉਹ ਇਸ ਡਿਬੇਟ ਨੂੰ ਖਰਾਬ ਕਰ ਸਕਦੇ ਨੇ ਜਿਸ ਕਰਕੇ ਸੁਰੱਖਿਆ ਜਿਹੜੀ ਆ ਫਿਲਹਾਲ ਵਧਾਈ ਗਈ ਆ ਚਲੋ ਮੈਂ ਛੋਟਾ ਬ੍ਰੇਕ ਲੈਣਾ ਤੇ ਬਾਕੀ ਮਹਾਨਾ ਕੋਲ ਵੀ ਜਾਣਾ ਸਵਾਲ ਬਹੁਤ ਸਾਰੇ ਆ ਪਰ ਵਿਰੋਧੀ ਕਿਨਾਰਾ ਕਰ ਗਿਆ ਇਸ ਡਿਬੇਟ ਵਿੱਚ ਵੀ ਨਹੀਂ ਆਏ ਕਿ ਅਸੀਂ ਉਹਨਾਂ ਨੂੰ ਸਾਰਿਆਂ ਨੂੰ ਸੱਦਾ ਦਿੱਤਾ ਸੀਗਾ ਪਰ ਸਾਰਿਆਂ ਨੇ ਮਨਾ ਕਰ ਦਿੱਤਾ ਵਾਪਸ ਆ ਮੁੜ ਤੋਂ ਤੁਹਾਡਾ ਸਵਾਗਤ ਵੱਡਾ ਸਵਾਲ ਅਸੀਂ ਇਹ ਪੁੱਛ ਰਹੇ ਹਾਂ ਖੁੱਲ੍ਹੀ ਬਹਿਸ ਅਤੇ ਸਿਆਸੀ ਬਿਆਨਬਾਜ਼ੀਆਂ ਨੇ ਪੰਜਾਬੀਆਂ ਅੱਗੇ ਕੀ ਖੋਲ੍ਹ ਕੇ ਰੱਖ ਦਿੱਤਾ ਪਲਾਈ ਸਾਹਿਬ ਅਪੋਜੀਸ਼ਨ ਹੈ ਜਿਹੜੀ ਉਹ ਤੁਹਾਨੂੰ ਲੱਗਦਾ ਕਿ ਇਸ ਡਿਬੇਟ ਤੋਂ ਭੱਜਣਾ ਚਾਹ ਰਹੀ ਹੈ ਜਾਂ ਉਹਨਾਂ ਦੀ ਇੱਕ ਆਪਦੀ ਇੱਕ ਸਟ੍ਰੈਟਜੀ ਹੈ ਉਸ ਤਹਿਤ ਉਹ ਕੰਮ ਕਰਦੇ ਪਏ ਮੇਰੀ ਸਮਝ ਵਿੱਚ ਤਾਂ ਇਹ ਆ ਵੀ ਅਪੋਜੀਸ਼ਨ ਪਾਰਟੀ ਜਿਹੋ ਜਿਹਾ ਮਾਹੌਲ ਪੰਜਾਬ ਦਾ ਇਸ ਵੇਲੇ ਬਣਿਆ ਹੋਇਆ ਉਸ ਨੂੰ ਆਪਣੇ ਧਿਆਨ ਵਿੱਚ ਰੱਖ ਕੇ ਇਸ ਥਾਂ 'ਤੇ ਪਹੁੰਚਣਾ ਨਹੀਂ ਚਾਹੁੰਦੀ ਇਹਨੂੰ ਉਹ ਆਪਾਂ ਉਹਨਾਂ ਦਾ ਡਰ ਕਹਿ ਲਈਏ
ਜਾਂ ਇਸ ਗੱਲ ਦੀ ਸਥਿਤੀ ਕਹਿ ਲਈਏ ਕਿ ਪਿਛਲੇ ਲੰਮੇ ਸਮੇਂ ਦੇ ਵਿੱਚ ਜਿਸ ਕਿਸਮ ਦਾ ਆਮ ਆਦਮੀ ਪਾਰਟੀ ਅਤੇ ਆਪੋਜੀਸ਼ਨ ਦੇ ਦਰਮਿਆਨ ਜਾਂ ਉਹਨਾਂ ਦਾ ਆਪਸ ਵਿੱਚ ਵੀ ਕਈ ਹਾਲਤਾਂ ਵਿੱਚ ਬੜੇ ਅਜੀਬ ਜਿਹੇ ਸ਼ਬਦਾਂ ਦੇ ਵਿੱਚ ਸ਼ਬਦੀ ਜੰਗ ਹੋ ਰਹੀ ਆ, ਇੱਕ ਦੂਜੇ ਦਾ ਭਰੋਸਾ ਉੱਠ ਚੁੱਕਾ। ਦੂਜੀ ਗੱਲ ਇਹ ਹੈ ਕਿ ਸ਼ਾਇਦ ਕਦੇ ਵੀ ਇਹੋ ਜਿਹਾ ਮਾਹੌਲ ਪੰਜਾਬ ਵਿੱਚ ਸਿਆਸੀ ਤੌਰ 'ਤੇ ਨਹੀਂ ਬਣਿਆ ਜਿਹਦੇ ਵਿੱਚ ਵੱਡਾ ਖਲਾਅ ਦੇਖਣ ਨੂੰ ਮਿਲ ਰਿਹਾ ਹੋਵੇ ਅਤੇ ਜਿਹੜੇ ਨੇਤਾ ਲੋਕ ਨੇ ਆਪਸ ਵਿੱਚ ਬਹੁਤ ਬੁਰੀ ਤਰ੍ਹਾਂ ਉਲਝ ਗਏ ਹੋਣ। ਇਹੋ ਜਿਹੀ ਸ਼ਬਦੀ ਜੰਗ, ਇਹੋ ਜਿਹੇ ਤਾਨੇ ਮਿਹਣੇ, ਇਹੋ ਜਿਹੀ ਜਿਹੜੀ ਵਾਰਤਾਲਾਪ ਹੈ, ਮੇਰੀ ਸਮਝ ਵਿੱਚ ਉਹ ਕਿਸੇ ਤਰ੍ਹਾਂ ਵੀ ਪੰਜਾਬੀਆਂ ਨੂੰ ਗੁਬਾਰਾ ਨਹੀਂ ਹੈ, ਨਾ ਹੀ ਪੰਜਾਬੀਆਂ ਦੇ ਸੁਭਾਅ ਵਿੱਚ ਹੈ। ਹੁਣ ਤਾਂ ਲੱਟਮਾਰ ਸਿਆਸ ਜਿਹੜੀ ਹੈ ਸਾਹਮਣੇ ਆ ਰਹੀ ਆ, ਅਤੇ ਸ਼ਾਇਦ ਇਸੇ ਡਰ ਦੇ ਵਜੋਂ, ਅਤੇ ਸ਼ਾਇਦ ਇਸ ਡਰ ਦੇ ਵਜੋਂ ਵੀ ਦੇਖੋ ਉੱਥੇ ਸਾਨੂੰ ਬੋਲਣ ਨਹੀਂ ਦੇਣਾ, ਸਾਡੇ ਨਾਲ ਵਰਤਾਵ ਸ਼ਾਇਦ ਠੀਕ ਨਹੀਂ ਕਰਨਾ। ਦੂਜੇ ਨੰਬਰ 'ਤੇ ਕੁਝ ਇੱਕ ਪਾਰਟੀਆਂ ਨੂੰ ਸੱਦਾ ਨਾ ਦਿੱਤਾ ਜਾਣਾ ਵੀ ਇਸ ਗੱਲ ਲਈ ਸਵਾਲ ਖੜੀ ਕਰਦਾ। ਇੱਥੇ ਪੰਜਾਬ ਦੇ ਵਿੱਚ ਕੌਮਨਿਸਟ ਵੀ ਨੇ, ਪੰਜਾਬ ਦੇ ਵਿੱਚ BSP ਵੀ ਹੈ, ਪੰਜਾਬ ਵਿੱਚ ਹੋਰ ਪਾਰਟੀਆਂ ਵੀ ਨੇ ਖੱਬੀਆਂ ਤਰ੍ਹਾਂ ਨੇ। ਭਲਾਈ ਸਾਹਿਬ, ਜਿਹਦੀ ਨੁਮਾਇੰਦਗੀ ਹੋਊਗੀ ਵਿਧਾਨ ਸਭਾ ਜਾਂ ਲੋਕ ਸਭਾ ਵਿੱਚ, ਉਹਨੂੰ ਸੱਦਾ ਦਿੱਤਾ ਜਾ ਸਕਦਾ ਨਾ ਸਰ? ਐਂ ਤਾਂ ਬਹੁਤ ਪਾਰਟੀਆਂ, BSP ਦਾ ਤੁਸੀਂ ਨੁਕਤਾ ਠੀਕ ਚੱਕਦੇ ਪਏ ਭਲਾਈ ਸਾਹਿਬ। ਨਹੀਂ, ਗੱਲ ਇਹ ਆ ਵੀ ਜੇ ਇਹ ਇਸ ਗੱਲ ਨੂੰ ਹੀ ਮੱਦੇ ਨਜ਼ਰ ਰੱਖ ਕੇ ਸੱਦਾ ਦੇਣਾ ਸੀ ਤੇ ਫਿਰ ਬਹਿਸ ਜਿਹੜੀ ਆ ਵਿਧਾਨ ਸਭਾ ਵਿੱਚ ਹੀ ਹੋਣੀ ਚਾਹੀਦੀ ਸੀ। ਜੇ ਬਾਹਰ ਆ ਕੇ ਇਸ ਕਿਸਮ ਦਾ ਖਲਾਰਾ ਪਾਉਣ ਦੀ ਕੀ ਲੋੜ ਸੀ, ਇੰਨਾ ਖਰਚ ਕਰਨ ਦੀ ਕੀ ਲੋੜ ਸੀ? ਜੇ ਆਪਣੀ ਗੱਲ ਸਿਰਫ ਇੱਕੋ ਪਲੇਟਫਾਰਮ ਤੇ ਇੱਕੋ ਵਿਅਕਤੀ ਨੇ ਜਾਂ ਇੱਕੋ ਪਾਰਟੀ ਨੇ ਦੱਸ ਦੇਣੀ ਆ ਤੇ ਫਿਰ ਦੂਜਿਆਂ ਨੂੰ ਸੱਦਾ ਦੇ ਕੇ ਤਾਨੇ ਮਿਹਣੇ ਮਾਰਨੇ, ਉਹਨਾਂ ਦੀਆਂ ਗਲਤੀਆਂ ਕੱਢਣੀਆਂ, ਇਸ ਗੱਲ ਦੇ ਵਿੱਚ ਤਾਂ ਤੁਸੀਂ ਪਹਿਲੀ ਗੱਲ ਕੀਤੀ ਆ ਵੀ ਜਿਵੇਂ ਪੰਜਾਬ ਦੇ ਲੋਕਾਂ ਨੇ ਰਵਾਇਤੀ ਪਾਰਟੀਆਂ ਨੂੰ ਸਜ਼ਾ ਦਿੱਤੀ ਔਰ ਗੜ੍ਹ ਦੇ ਵਿੱਚ ਹਾਰ ਪਾ ਤੇ ਆਮ ਆਦਮੀ ਪਾਰਟੀ ਦੇ, ਔਰ ਇਹ ਗੱਲ ਸਿੱਧ ਕਰ ਦਿੱਤੀ ਵੀ ਇਹ ਸਹੀ ਨੇ ਅਤੇ ਆਮ ਜਿਹੜੀਆਂ ਦੂਜੀਆਂ ਪਾਰਟੀ ਨੇ ਰਵਾਇਤੀ ਪਾਰਟੀਆਂ, ਉਹਨਾਂ ਨੇ ਬਹੁਤ ਗਲਤੀਆਂ ਕੀਤੀਆਂ ਨੇ, ਸਜ਼ਾ ਮਿਲ ਗਈ। ਹੁਣ ਤਾਂ ਗੱਲ ਪੰਜਾਬ ਦੇ ਮੁੱਦਿਆਂ ਨੂੰ ਵਿਚਾਰਨ ਦੀ ਸੀ, ਨਸ਼ਿਆਂ ਦੀ ਸੀ, SYL ਦਾ ਮੁੱਦਾ ਹੈ, ਬੇਰੁਜ਼ਗਾਰੀ ਦਾ ਮੁੱਦਾ ਹੈ, ਬਹੁਤ ਸਾਰੇ ਹੋਰ ਮਸਲੇ ਨੇ ਜਿਹੜੇ ਬੜੀ ਗੰਭੀਰ ਚਰਚਾ ਦੀ ਮੰਗ ਕਰਦੇ ਨੇ। ਦੇਖੋ ਗਵਰਨਰ ਦਾ ਅਤੇ ਆਮ ਆਦਮੀ ਪਾਰਟੀ ਦੇ ਸਰਕਾਰ ਦਾ ਆਪਸ ਵਿੱਚ ਜਿਸ ਕਿਸਮ ਦਾ ਭੇੜ ਹੋ ਰਿਹਾ ਹੈ, ਇਹ ਵੀ ਆਪਣੇ ਆਪ ਦੇ ਵਿੱਚ ਇਸ ਮਾਹੌਲ ਦੇ ਵਿੱਚੋਂ ਉਪਜੀ ਹੋਈ ਗੱਲ ਹੈ। ਇਹਨੂੰ ਸਾਰੇ ਨੂੰ ਬਚਣ ਦੀ ਲੋੜ ਸੀ, ਅਤੇ ਜੇ ਜ਼ਿਆਦਾ ਚੰਗਾ ਹੁੰਦਾ ਵੀ ਆਮ ਆਦਮੀ ਪਾਰਟੀ ਜਿਹੜੀ ਹੈ ਉਹ ਸਰਬ ਸਾਂਝੀ ਪਾਰਟੀਆਂ ਸਿੰਘ ਕਿਸੇ SYL ਦੇ ਮੁੱਦੇ 'ਤੇ ਇਕੱਠੀ ਕਰਦੇ, ਸਾਂਝੀ ਗੱਲ ਕਰਦੇ, ਇੱਕ ਪਲੇਟਫਾਰਮ 'ਤੇ ਬੈਠਦੇ ਅਤੇ ਕੋਈ ਗੱਲ ਅੱਗੋਂ ਤੁਰਦੀ। ਪਰ ਇਸ ਢੰਗ ਦੇ ਨਾਲ ਮਤਲਬ ਰੌਣਕੀ ਰਾਮ ਜੀ, ਸਰ ਭਲਾਈ ਸਾਹਿਬ ਕਹਿੰਦੇ ਮੇਰੇ ਪੱਲੇ ਤਾਂ ਨਹੀਂ ਪੈ ਲਈ ਜਿਹੜਾ ਖਲਾਰਾ ਪਿਆ ਹੋਇਆ, ਅਤੇ ਤੁਹਾਡੇ ਪੱਲੇ ਕੁਛ ਪਿਆ ਰੌਣਕੀ ਰਾਮ ਜੀ? ਸਰ ਆਪਾਂ ਇੰਨੇ ਦਿਨਾਂ ਤੋਂ ਇਸ ਮੁੱਦੇ 'ਤੇ ਡਿਬੇਟ ਕਰਦੇ ਪਏ, ਓਪਨ ਡਿਬੇਟ ਹੋਊਗੀ, ਓਪਨ ਡਿਬੇਟ ਹੋਊਗੀ, ਇਉਂ ਲੱਗਦਾ ਸੀ ਮੈਂ ਤਾਂ ਜਦੋਂ ਅਸੀਂ ਸੁਣਿਆ ਵੀ ਜਦੋਂ ਮਾਮਲਾ ਪੀਕ 'ਤੇ ਹੁੰਦਾ ਅਤੇ ਉਦੋਂ ਬਹੁਤ ਜ਼ੋਰ ਲੱਗਦਾ, ਅਤੇ ਜਦੋਂ ਮਾਮਲਾ ਪੀਕ 'ਤੇ ਆ ਉਦੋਂ ਸਰ ਸਾਨੂੰ ਠੰਡਾ ਲੱਗਣ ਲੱਗ ਪਿਆ ਰੌਣਕੀ ਰਾਮ ਜੀ? ਦੇਖੋ ਆਪਣੇ ਕਿਵੀ ਸਿੰਘ ਜੀ, ਭਲਾਈ ਸਾਹਿਬ ਨੇ ਜੋ ਗੱਲਬਾਤ ਕੀਤੀ ਆ ਉਹ ਗੱਲਬਾਤ ਉਹਨਾਂ ਨੇ ਕਾਫੀ ਨੁਕਤੇ ਉਹਨਾਂ ਦੀ ਗੱਲਬਾਤ ਵਿੱਚ ਉੱਠ ਕੇ ਆਏ ਨੇ। ਸਭ ਤੋਂ ਪਹਿਲਾਂ ਗੱਲ ਇਹ ਹੈ ਕਿ ਇਹ ਜਿਹੜੀ ਡਿਬੇਟ ਦੀ ਗੱਲ ਚੱਲੀ ਆ, ਇਹ ਡਿਬੇਟ ਦੀ ਗੱਲ ਆਪਣੇ ਆਪ ਦੇ ਵਿੱਚ ਜੋ ਵਿਧਾਨ ਸਭਾ ਦੇ ਵਿੱਚ ਡਿਸਕਸ ਹੁੰਦਾ ਹੈ ਜਾਂ ਉੱਥੇ ਹੋਣਾ ਹੈ ਉਹਦੇ ਨਾਲੋਂ ਅਲੱਗ ਤੌਰ ਦੇ ਉੱਤੇ ਇਹਦੀ ਹੋਂਦ ਹੈ। ਮੈਂ ਇਹਨੂੰ ਥੋੜ੍ਹਾ ਜਿਹਾ ਸੌਖਾ ਬਣਾਉਣ ਵਾਸਤੇ ਆਪਣੇ ਦਰਸ਼ਕਾਂ ਨਾਲ ਇਹ ਕਹਿ ਸਕਦਾ, ਜਿੱਦਾਂ ਇੱਕ ਪੰਚਾਇਤ ਹੁੰਦੀ ਆ, ਉਹਨਾਂ ਦੀ ਆਪਣੀ ਇਜਲਾਸ ਹੁੰਦਾ ਪੰਚਾਇਤ ਦਾ, ਆਪਣੇ ਪੰਚਾਇਤ ਭਵਨ 'ਚ ਪੰਚਾਇਤ ਘਰ 'ਚ ਕਰਦੇ ਆ। ਇੱਕ ਪੰਚਾਇਤ ਤੋਂ ਇਲਾਵਾ ਗ੍ਰਾਮ ਸਭਾ ਹੁੰਦੀ, ਉਹ ਜਿਹੜੀ ਗ੍ਰਾਮ ਸਭਾ ਹੁੰਦੀ ਆ ਉਹ ਸਾਰੇ ਪਿੰਡ ਦੀ ਹੁੰਦੀ ਆ, ਉਹਦੇ 'ਚ ਇਕੱਲੇ ਪੰਚਾਇਤ ਮੈਂਬਰ ਅਤੇ ਸਰਪੰਚ, ਮਤਲਬ ਪੰਚ ਅਤੇ ਸਰਪੰਚ ਹੀ ਨਹੀਂ, ਉਹ ਵੀ ਹੁੰਦੇ ਨੇ, ਪੂਰਾ ਪਿੰਡ ਵੀ ਉੱਥੇ ਗਿਆ ਪਹੁੰਚਿਆ ਆਉਂਦਾ, ਇਹਨੂੰ ਵੀ ਇਕੱਲੇ ਪਿੰਡ ਵਾਲੇ ਹੁੰਦੇ ਆ ਤਾਂ ਪੰਚ ਸਰਪੰਚ ਨਹੀਂ ਹੁੰਦੇ, ਉਹ ਗ੍ਰਾਮ ਸਭਾ ਹੁੰਦੀ ਆ। ਅਗਰ ਪੰਜਾਬ ਦੇ ਵਿੱਚ ਕੋਈ ਇੱਦਾਂ ਦਾ ਨਵਾਂ ਸ਼ੁਰੂਆਤ ਹੁੰਦੀ ਵੀ ਡਿਬੇਟ ਹੋਣੀ ਆ
ਜਿੱਦਾਂ ਭਲਾਈ ਸਾਹਿਬ ਨੇ ਬੜੇ ਅੱਛੇ ਤਰੀਕੇ ਨਾਲ ਕਿਹਾ ਡਿਬੇਟ ਹੋਣੀ ਆ ਉਹਨਾਂ ਮੁੱਦਿਆਂ 'ਤੇ ਜਿਹੜੇ ਮੁੱਦਿਆਂ ਦੇ ਉੱਤੇ ਪੰਜਾਬ ਦੇ ਆਪਣੇ ਲੋਕਾਂ ਦਾ ਪੰਜਾਬ ਦੇ ਪ੍ਰਤੀ ਜਿਹੜਾ ਇੱਕ ਨਜ਼ਰੀਆ ਹੈਗਾ ਉਹ ਨਾ ਪੱਕੀ ਹੋਣਾ ਫਿਰਦਾ ਜਾ ਰਿਹਾ, ਪੰਜਾਬ ਨੂੰ ਓਨ ਨਾ ਕਰਨ ਦਾ, ਪੰਜਾਬ ਨੂੰ ਆਪਣਾ ਅਪਣਾਉਣ ਦਾ ਨਾ ਹੋ ਕੇ ਬਾਹਰ ਭੇਜਣ ਦਾ ਹੋ ਰਿਹਾ। ਕੋਈ ਬੱਚੇ ਜਾਣਾ ਚਾਹੁੰਦੇ ਨੇ, ਕੋਈ ਬੱਚਿਆਂ ਦੇ ਮਾਪਿਆਂ ਨੂੰ ਬਾਹਰ ਭੇਜਣਾ ਚਾਹੁੰਦੇ ਨੇ, ਕੋਈ ਇੱਥੇ ਹਾਲਾਤ ਕਰਦਾ ਕਿ ਇੱਥੇ ਕੁਛ ਪਾਣੀ ਸੁੱਕ ਗਿਆ ਕੁਛ ਹੈ, ਇਹ ਮੁੱਦੇ ਸਾਰੇ ਹੋ ਗਏ ਆ। ਇਹਨਾਂ ਮੁੱਦਿਆਂ ਦੇ ਉੱਤੇ ਇੱਕ ਵੱਡਾ ਇਜਲਾਸ ਹੁੰਦਾ, ਜਿਵੇਂ ਕਿ ਇੱਕ ਜਿਹੜੀ ਡਾਇਰੈਕਟ ਡੈਮੋਕ੍ਰੇਸੀ 'ਚ ਹੁੰਦਾ ਸੀ ਇੱਥੇ ਵਿੱਚ ਕਿਸੇ ਵੇਲੇ 6ਵੀਂ ਬੀਸੀ ਵਿੱਚ, ਅਤੇ ਉੱਦਾਂ ਦਾ ਹੁੰਦਾ। ਅਤੇ ਇਹ ਕੋਈ ਬਹਿਸ ਮੁਹਾਵਰੇ ਦਾ ਮੁੱਦਾ ਨਹੀਂ ਸੀਗਾ ਕਿ ਤੁਸੀਂ ਆਪਸ ਵਿੱਚ ਹੀ ਆਓ। ਇਹ ਵੀ ਗੱਲ ਠੀਕ ਹੈ ਕਿ ਚਲੋ ਜਿਹੜੀਆਂ ਜੇ ਇਕੱਲੀ ਆ ਪੋਲੀਟੀਕਲ ਪਾਰਟੀ ਵਿੱਚ ਹੀ ਗੱਲ ਹੋਣੀ ਆ, ਵਿਧਾਨ ਸਭਾ ਵਧੀਆ ਹੈਗੀ ਆ ਇਹਦੇ 'ਚ। ਇਹ ਤਾਂ ਕਹਿੰਦੇ ਨੇ ਭਲਾਈ ਸਾਹਿਬ ਕਿ ਕਮਿਊਨਿਸਟ ਨੂੰ ਬੁਲਾਇਆ, BSP ਨੂੰ ਬੁਲਾਇਆ, ਕੁਛ ਬੰਦੇ ਹੋਰ ਜਿਹੜੇ ਅਲੱਗ ਅਲੱਗ ਅਦਾਰਿਆਂ ਦੇ ਨੇ, ਸਿਵਲ ਸੁਸਾਇਟੀ ਹੁੰਦੀ ਆ, APG ਤੁਸੀਂ ਜਾਣਦੇ ਹੋ, ਉਹਦੇ 'ਚ ਬਹੁਤ ਸਾਰੀਆਂ ਧਾਰਨਾਵਾਂ ਹੁੰਦੀਆਂ ਨੇ, ਬਹੁਤ ਸਾਰੇ ਉਹਦੇ 'ਚ ਅਲੱਗ ਅਲੱਗ ਪਹਿਲੂ ਹੁੰਦੇ ਨੇ ਸਿਵਲ ਸੁਸਾਇਟੀ ਵਿੱਚ, ਉਹ ਸਾਰੇ ਹੁੰਦੇ ਨੇ। ਕੋਈ ਟੀਚਰ ਯੂਨੀਅਨ ਦੇ ਹੁੰਦੇ ਨੇ, ਕੋਈ ਸਟੂਡੈਂਟ ਹੋ ਗਏ, ਕੋਈ ਆਪਣੇ ਇੰਪਲੋਇਰ ਯੂਨੀਅਨ ਹੋ ਗਈ, ਕੋਈ ਬੁੱਧੀਜੀਵੀ ਹੋ ਗਏ, ਕੋਈ ਅੱਛੇ ਆਰਮੀ ਜਿੱਦਾਂ ਨਲਸਤਰ ਸਾਹਿਬ ਬੈਠੇ ਨੇ, ਉਹ ਰਿਟਾਇਰਡ ਅਫਸਰ ਹੋ ਗਏ, ਉਹ ਸਾਰੇ ਜਾਣੇ ਆ ਕੇ ਜਿੰਨੇ ਵੀ ਅਲੱਗ ਅਲੱਗ ਸਿਵਲ ਸੁਸਾਇਟੀ ਦੇ ਅੰਗ ਨੇ ਉਹ ਇਕੱਠੇ ਕਰਕੇ ਇਸ਼ੂ ਉੱਤੇ ਗੱਲਬਾਤ ਹੁੰਦੀ। ਉਹਦੇ ਨਾਲ ਇਹ ਹੁੰਦਾ ਕਿ ਅਪੋਜੀਸ਼ਨ ਪਾਰਟੀਆਂ ਵੀ ਤਾਂ ਸਰਕਾਰ ਜਿਹੜੀ ਪਾਰਟੀ ਸਰਕਾਰ ਬਣਾਈ ਉਹ ਵੀ ਉਹਨਾਂ ਦੀ ਸਵੇਰ ਦਿੱਤ ਲੱਗਦੀ। ਵੀ ਇਕੱਲੇ ਇਹ ਨਹੀਂ, ਜਿਹਨਾਂ ਲੋਕਾਂ ਨੇ ਉਹਨਾਂ ਨੂੰ ਉੱਥੇ ਭੇਜਿਆ ਆਪਣੇ ਨੁਮਾਇੰਦੇ ਬਣਾ ਕੇ, ਜਿਹਨਾਂ ਲੋਕਾਂ ਨੇ ਪਹਿਲੇ ਨੁਮਾਇੰਦਿਆਂ ਨੂੰ ਪਰੇ ਕੀਤਾ, ਨਵਿਆਂ ਨੂੰ ਲਿਆਂਦਾ, ਉਹ ਸਾਰੇ ਵਿੱਚ ਇਕੱਠੇ ਬੈਠ ਕੇ ਗੱਲਬਾਤ ਕਰਦੇ। ਅੱਛਾ ਹੁਣ ਹੋਇਆ ਕੀ ਆ, ਇਹ ਜਿਹੜਾ ਰੌਲਾ ਵਿਧਾਨ ਸਭਾ ਦੇ ਅੰਦਰ ਪੈਂਦਾ, ਮਿਹਣੋ ਕਮੇੜੀ ਹੋਈ ਜਾਂਦੇ ਨੇ, ਜਦੋਂ ਸੁਣੀਦਾ ਥੋੜ੍ਹਾ ਬਹੁਤਾ ਜਿਹੜਾ ਬਾਹਰ ਆਉਂਦਾ ਉਹ ਲੱਗਦਾ ਕਿ ਇਹ ਤਾਂ ਸਾਡੇ ਚੁਣੇ ਹੋਏ ਨੁਮਾਇੰਦਿਆਂ ਦੀ ਕਾਰਗੁਜ਼ਾਰੀ ਨਹੀਂ ਹੈਗੀ, ਇਹ ਤਾਂ ਇਹਨਾਂ ਦੀ ਪਰਸਨਲ ਕਾਰਗੁਜ਼ਾਰੀ ਹੈਗੀ ਆ। ਕਿਉਂਕਿ ਇੱਕ ਬੰਦਾ ਹੈ, ਤੁਸੀਂ AKP ਸਿੰਘ ਹੋ, ਤੁਸੀਂ ਪੁੱਤਰ ਵੀ ਹੋ, ਤੁਸੀਂ ਆਪਣੇ ਜਰਨਲਿਸਟ ਵੀ ਹੋ, ਤੁਸੀਂ ਸਕਾਲਰ ਵੀ ਹੋ ਸਕਦੇ ਹੋ, ਤੁਹਾਡੀ ਡਿਫਰੈਂਟ ਰੋਲ ਹੋ ਸਕਦੇ ਆ। ਤੁਸੀਂ ਜਿਹੜਾ ਜਿਸ ਜਗ੍ਹਾ ਤੁਸੀਂ ਬੈਠੇ ਹੋ ਤੇ ਤੁਸੀਂ ਉਸ ਰੋਲ ਨੂੰ ਅਦਾ ਕਰਨਾ ਪੈਂਦਾ, ਇਹਨੂੰ ਕਹਿੰਦੇ ਆ ਮਲਟੀਪਲ ਆਈਡੈਂਟੀਟੀਜ਼ ਆਫ ਹਿਊਮਨ ਬੀਇੰਗ। ਤਾਂ ਹੁਣ ਜਦੋਂ ਵਿਧਾਨ ਸਭਾ 'ਚ ਜਾਂਦੇ ਆ, ਅਸੀਂ ਉਹਨਾਂ ਤੋਂ ਐਕਸਪੈਕਟ ਕਰਦੇ ਹਾਂ ਕਿ ਪੰਜਾਬ ਬਾਰੇ ਗੱਲ ਕਰਨ, ਚਾਹੇ ਉਹ ਸਰਕਾਰ ਪਾਵਰ 'ਚ ਹੈ, ਜਿਹੜੀ ਪਾਰਟੀ ਨੂੰ ਪਾਵਰ ਹੈਗੀ ਹੈ ਜਾਂ ਅਪੋਜੀਸ਼ਨ ਆ ਗਿਆ, ਉੱਥੇ ਤਾਂ ਮਿਹਣੋ ਮਿਹਣੀ ਹੁੱਲ ਪੈਂਦੇ ਆ। ਪਾਣੀ ਦੇ ਮੁੱਦੇ ਤੇ ਚਰਚਾ ਸ਼ੁਰੂ ਹੋਈ ਸੀ ਸਾਰੀ ਪੋਲਿਟਿਕਸ, ਮੁੱਖ ਮੰਤਰੀ ਸਾਹਿਬ ਕਹਿੰਦੇ ਕਿਚ ਕਿਚ ਦੂਰ ਕਰਨੀ ਹੈ ਰੋਜ਼ ਦੀ, ਇਹ ਪਰ ਪਾਣੀ 'ਚ ਮਧਾਣੀ ਪਾ ਕੇ ਬਹਿ ਗਏ ਸਾਰੇ ਜੀ। ਚਲੋ ਇੱਕ ਇੱਕ ਪਹਿਲੀ ਗੱਲ ਤੇ ਹੈਗੀ ਆ, ਇੱਕ ਵੱਡੀ ਗੱਲ ਹੈ ਕਿ ਕੁਛ ਵੀ ਹੋਵੇ, ਚਾਹੇ ਪੋਲਿਟਿਕਸ ਹੋਵੇ ਚਾਹੇ ਕੁਛ ਹੋਵੇ, ਇੱਕ ਨਵੀਂ ਪਿਰਤ ਪਈ ਆ, ਆਪਾਂ ਨੂੰ ਇਸ ਪਿਰਤ ਦੀ ਸਲਾਘਾ ਕਰਨੀ ਚਾਹੀਦੀ ਆ। ਦੂਜਾ, ਇਸ ਪਿਰਤ ਨੂੰ ਚੰਗੇ ਪਾਸੇ ਲੈ ਕੇ ਜਾਣਾ ਚਾਹੀਦਾ, ਸਾਰੀਆਂ ਚੀਜ਼ਾਂ ਨਾ ਪੱਕੀ ਨਹੀਂ। ਤੁਸੀਂ ਤੁਸੀਂ ਸਲਾਘਾ ਕਰਦੇ ਹੋ ਪ੍ਰੈਸਰ ਰਣ ਕੇ, ਮੈਨੂੰ ਥੋੜ੍ਹਾ ਸਪਸ਼ਟ ਕਰ ਦਿਓ ਸਰ, ਤੁਸੀਂ ਸਲਾਘਾ ਕਰਦੇ ਹੋ, ਡਿਬੇਟ ਸੱਦੀ ਗਈ ਹੈ ਮੁੱਖ ਮੰਤਰੀ ਵੱਲੋਂ? ਕਿ ਜਿਹੜਾ ਆਈਡੀਆ ਹੈਗਾ ਡਿਬੇਟ ਦਾ ਉਹ ਬੜਾ ਵਧੀਆ, ਉਹਦੇ 'ਚ ਸਾਰੇ ਬੰਦਿਆਂ ਨੂੰ ਜਿੱਦਾਂ ਪਲਾਈ ਸਾਹਿਬ ਨੇ ਕਿਹਾ ਆ ਕੇ ਉਹਨਾਂ ਮੁੱਦੇ ਗੱਲ ਕੀਤੀ ਜਾਵੇ ਜਿਹੜੇ ਪੰਜਾਬ ਦੇ ਮੁੱਦੇ ਨੇ। ਹੁਣ ਦੇਖ ਲਿਓ ਤੁਸੀਂ, ਇਹ ਮੁੱਦਾ ਬਣਿਆ ਜਿਹੜਾ ਡਿਬੇਟ ਦਾ ਨਾ, ਇਹਦੇ 'ਤੇ ਗੱਲ ਹੋਣੀ ਆ। ਲੋਕਾਂ ਨੇ ਕਹਿਣਾ ਜੇ ਤੁਹਾਡੇ ਕੋਲੋਂ ਸਮੱਸਿਆ ਦਾ ਸਮਾਧਾਨ ਨਹੀਂ ਹੁੰਦਾ ਵਿਧਾਨ ਸਭਾ 'ਚ ਤਾਂ ਡਿਬੇਟ ਲਾ ਲਓ। ਚਲੋ ਠੀਕ ਹੈ ਸਰ, ਤੁਸੀਂ ਆਈਡੀ ਦੀ ਪ੍ਰੇਜ਼ ਕੀਤੀ ਹੈ, ਮੈਂ ਵਾਪਸ ਆ ਰਿਹਾ ਸਰ, ਵਾਪਸ ਆ ਰਿਹਾ, ਇੱਕ ਛੋਟਾ ਬ੍ਰੇਕ ਲਵਾਂਗੇ, ਬ੍ਰੇਕ ਤੋਂ ਵਾਪਸ ਆਵਾਂਗੇ, ਬਹੁਤ ਸਾਰੇ ਸਵਾਲ ਹੈ ਪੁੱਛਣੇ ਜ਼ਰੂਰ ਹੈ। ਇੱਕ ਵਾਰ ਫਿਰ ਤੁਹਾਡਾ ਸਵਾਗਤ ਕਰਦੇ ਹਾਂ। ਵੱਡਾ ਸਵਾਲ ਅਸੀਂ ਪੁੱਛ ਰਹੇ, ਖੁੱਲ੍ਹੀ ਬਹਿਸ ਅਤੇ ਸਿਆਸੀ ਬਿਆਨਬਾਜ਼ੀਆਂ ਨੇ ਪੰਜਾਬੀਆਂ ਅੱਗੇ ਕੀ ਖੋਲ੍ਹ ਕੇ ਰੱਖ ਦਿੱਤਾ? ਨਰਿੰਦਰ, ਤੁਸੀਂ ਲਗਾਤਾਰ ਉੱਥੇ ਕਵਰ ਕਰਦੇ ਪਏ ਹੋ ਸਾਰੀ ਗਰਾਊਂਡ 'ਤੇ, ਨਰਿੰਦਰ ਮੇਰੀ ਆਵਾਜ਼ ਆ ਰਹੀ ਤੁਹਾਡੇ ਤੱਕ? ਚਲੋ ਨਰਿੰਦਰ ਤੱਕ ਮੈਂ ਦੁਬਾਰਾ ਚੱਲ ਜੂੰਗਾ। ਮਤਲਬ ਸਾਹਿਬ ਜਿਹੜਾ ਇਹ ਮੈਨੂੰ ਹੁਣ ਤੀਕਰ ਜੋ ਸਮਝ ਆ ਰਿਹਾ, ਉਹ ਲੱਗਦਾ ਪਿਆ ਕਿ ਪੋਲੀਟੀਕਲ ਸਕੋਰ ਲਈ ਇਹ ਸੱਦਾ ਦਿੱਤਾ ਗਿਆ, ਪਰ ਪ੍ਰੋਫੈਸਰ ਰੌਣਕੀ ਰਾਮ ਕਹਿੰਦੇ ਇੱਕ ਚੰਗਾ ਆਈਡੀਆ ਹੈਗਾ। APG ਡੈਫੀਨੇਟਲੀ, ਤੁਸੀਂ ਦੇਖੋ ਦੁਨੀਆ ਦੀਆਂ ਜਿੰਨੀਆਂ ਵੀ ਡੈਵਲਪਡ ਡੈਮੋਕ੍ਰੇਸੀਸ ਨੇ ਉੱਥੇ ਡਿਬੇਟ ਅਮੰਗ ਦਾ ਕੈਂਡੀਡੇਟਸ ਜਿਹੜਾ ਉਹ ਬੜਾ ਮੁੱਖ ਫੀਚਰ ਹੁੰਦਾ ਉਹਨਾਂ ਦੀ ਡੈਮੋਕ੍ਰੇਸੀ ਦਾ, ਔਰ ਪੰਜਾਬ ਵਿੱਚ ਪਹਿਲੀ ਵਾਰੀ ਹੋ ਰਿਹਾ ਕਿ ਓਪਨ। ਤੁਸੀਂ ਬੜਾ ਵਧੀਆ ਸਵਾਲ ਚੁੱਕਿਆ ਤੁਸੀਂ ਡੈਮੋਕ੍ਰੇਸੀ ਵਾਲਾ, ਪ੍ਰੋਫੈਸਰ ਰੌਣਕੀ ਨੇ ਵੀ ਡੈਮੋਕ੍ਰੇਸੀ ਦਾ ਜ਼ਿਕਰ ਕੀਤਾ ਸੀਗਾ, ਤੁਹਾਨੂੰ ਲੱਗਦਾ ਕਿ ਅਪੋਜੀਸ਼ਨ ਜੇ ਇਸ TV ਡਿਬੇਟ 'ਚ ਵੀ ਪਾਸੇ ਹੈ, ਇਹ ਮਤਲਬ ਡੈਮੋਕ੍ਰੇਸੀ 'ਤੇ ਵੀ ਕੁਐਸਚਨ ਮਾਰਕ ਹੈ? ਦੇਖੋ ਇੱਥੇ ਤਾਂ ਹੁਣ ਸਰਕਾਰ ਦਾ ਕੋਈ ਰੋਲ ਨਹੀਂ ਹੈ ਨਾ, ਤੇ ਇੱਥੇ ਤਾਂ ਉਹਨਾਂ ਨੂੰ ਆਉਣਾ ਚਾਹੀਦਾ ਸੀ। ਜੇ ਉਹ ਇੱਥੋਂ ਭੱਜ ਰਹੇ ਹੈ ਇਸਦਾ ਮਤਲਬ ਹੈ ਉਹਨਾਂ ਦੇ ਮਨ ਵਿੱਚ ਚੋਰ ਹੈਗਾ। ਔਰ ਮੈਂ ਸ਼ਲਾਘਾ ਕਰਦਾ ਹਾਂ
कि तुसीं इन्ने वधिया इंटलैक्चुअल्स नूं अपनी डिबेट ते बुलाया हैगा, मैं इस गल की शलाघा करदा और ਇਹ ਤਾਂ ਸਪਸ਼ਟ ਹੋ ਰਿਹਾ ਕਿ ਵੀ ਜੇ ਉਹ ਟੀਵੀ ਡਿਬੇਟਸ ਤੋਂ ਵੀ ਭੱਜ ਰਹੇ ਨੇ ਤਾਂ ਮਤਲਬ ਇਹ ਲੋਕਾਂ ਦੇ ਸਾਹਮਣੇ ਮੂੰਹ ਦਿਖਾਣ ਜੋਗੇ ਨਹੀਂ ਸੀਗੇ। ਮਲਹੋਤਰਾ ਸਾਹਿਬ ਜਿਸ ਦਿਨ ਤੋਂ ਤੁਸੀਂ ਡਿਬੇਟ ਸੱਦੀ ਆ ਸਰ, ਉਸ ਦਿਨ ਤੋਂ ਤੁਹਾਨੂੰ ਪਤਾ ਇਹ ਭੱਜ ਰਹੇ ਆ, ਭੱਜ ਰਹੇ, ਭੱਜ ਰਹੇ ਸਰ। ਹੋਰ ਕਿੰਨਾ ਭਜਾਉਣਾ ਚਾਹੁੰਦੇ ਹੋ ਤੁਸੀਂ ਮਲਹੋਤਰਾ ਸਾਹਿਬ, ਮੈਨੂੰ ਇਹ ਤਾਂ ਦੱਸੋ ਨਾ। ਕੇਪੀ ਜੀ ਦੇਖੋ, ਜਿਸ ਤਰੀਕੇ ਨਾਲ ਬੇਸ਼ਰਮੀ ਦੇ ਨਾਲ ਉਹ ਮਾਨ ਸਰਕਾਰ ਦੇ ਉੱਤੇ ਸਵਾਲ ਚੁੱਕ ਰਹੇ ਸੀ, ਡਿਸਪਾਈਟ ਇਸ ਦੇ ਕਿ ਮਾਨ ਸਰਕਾਰ ਦਿਨ ਰਾਤ ਪੰਜਾਬ ਦੇ ਲਈ ਕੰਮ ਕਰ ਰਹੀ ਹੈ, ਲੋਕਾਂ ਦੇ ਲਈ ਕੰਮ ਕਰ ਰਹੀ ਹੈ, ਲੋਕਾਂ ਨੂੰ ਫੈਸਿਲਿਟੀਜ਼ ਦੇ ਰਹੀ ਹੈ, ਨੌਕਰੀਆਂ ਦੇ ਰਹੀ ਹੈ, ਬਿਜਲੀ ਦਿੱਤੀ ਹੈ, ਇੰਡਸਟਰੀ ਲਿਆ ਰਹੀ ਹੈ, ਰੋਜ਼ਗਾਰ ਪੈਦਾ ਕਰ ਰਹੀ ਹੈ, ਹੋਰ ਕਿੰਨਾ ਕੁਛ ਕਰ ਰਹੀ ਹੈ, ਤਾਂ ਉਹਨਾਂ ਨੂੰ ਕਿਧਰੇ ਨਾ ਕਿਧਰੇ ਸ਼ੀਸ਼ਾ ਦਿਖਾਉਣ ਦੀ ਲੋੜ ਸੀ। ਮੇਰੇ ਸਵਾਲ ਦਾ ਜਵਾਬ ਮਲਹੋਤਰਾ, ਤੁਸੀਂ ਬੜੇ ਸਿਆਣੇ ਹੋ ਮਲਹੋਤਰਾ ਸਾਹਿਬ, ਮੈਨੂੰ ਇੱਕ ਚੀਜ਼ ਦੱਸੋ, ਇਹ ਡਿਬੇਟ ਦੇ ਵਿੱਚ ਉਹ ਜਾਣ ਨਾ ਜਾਣ ਬਾਅਦ ਦਾ ਸਵਾਲ ਹੈ ਕਿ ਇਸ ਡਿਬੇਟ ਤੋਂ ਬਾਅਦ ਕੀ ਓਪੋਜੀਸ਼ਨ ਤੁਹਾਡੇ ਤੋਂ ਸਵਾਲ ਪੁੱਛਣਾ ਬੰਦ ਕਰ ਦੂਗੀ ਸਰ? ਉਹ ਬੇਸ਼ੱਕ ਪੁੱਛਣ, ਬੇਸ਼ੱਕ ਪੁੱਛਣ, ਲੇਕਿਨ ਇੱਕ ਗੱਲ ਤਾਂ ਆਪਾਂ ਨੂੰ ਵੀ ਸੋਚਣੀ ਚਾਹੀਦੀ ਹੈ ਨਾ ਕਿ ਵੀ ਇੱਕ ਬੰਦਾ ਤਾਂ ਖੇਤ ਨੂੰ ਅੱਗ ਲਾ ਕੇ ਪਾਸੇ ਹੋ ਕੇ ਬਹਿ ਗਿਆ, ਦੂਜਾ ਆ ਕੇ ਜੇ ਉਸ 'ਤੇ ਪਾਣੀ ਪਾ ਰਿਹਾ ਹੈ, ਮੌਕੇ 'ਤੇ ਪਾਣੀ ਪਾਉਣ ਵਾਲਾ ਬੰਦਾ ਜੇ ਖੜਾ ਹੈ, ਤਾਂ ਆਪਾਂ ਸਵਾਲ ਪਾਣੀ ਪਾਉਣ ਵਾਲੇ ਨੂੰ ਨਹੀਂ ਪੁੱਛਾਂਗੇ, ਜਿਹੜਾ ਅੱਗ ਲਾ ਕੇ ਸਾਈਡ 'ਤੇ ਬਹਿ ਗਿਆ ਉਹਨੂੰ ਪੁੱਛਣੇ ਚਾਹੀਦੇ ਹੈ। ਸੋ ਇਹ ਸਾਰਾ ਪੰਜਾਬ ਸਮਝਦਾ ਕਿ ਪੰਜਾਬ 'ਚ ਅੱਗ ਕਿੰਨੇ ਲਾਈ ਹੈ। ਸੋ ਇੱਕ ਵਾਰੀ ਫਿਰ ਮੈਨੂੰ ਲੱਗਦਾ ਇਹਨਾਂ ਨੂੰ, ਕਿਉਂਕਿ ਇਹ ਬੇਸ਼ਰਮ ਲੋਕ ਹੈ, ਆਪਣੇ ਕਰਮਾਂ 'ਤੇ ਸ਼ਰਮਿੰਦਾ ਤਾਂ ਹੁੰਦੇ ਨਹੀਂ, ਸੋ ਇਹਨਾਂ ਨੂੰ ਸ਼ੀਸ਼ਾ ਦਿਖਾਉਣ ਦੀ ਲੋੜ ਸੀਗੀ। ਚਲੋ ਪਲਾਈ ਸਾਹਿਬ, ਇਹ ਸ਼ੀਸ਼ਾ ਚੱਕੀ ਮੈਂ ਇੱਕ ਮਿੰਟ ਆ ਰਿਹਾ ਸਰ, ਆ ਰਿਹਾ, ਜਾਂ ਤਾਂ ਫਿਰ ਮੇਰੇ ਸਵਾਲ ਦਾ ਜਵਾਬ ਦੇ, ਜੇ ਟਾਈਮ ਲੈਣਾ ਤਾਂ ਮੈਂ ਸਵਾਲ ਪੁੱਛ ਲੈਣਾ। ਓਕੇ, ਹਾਂ, ਮੈਨੂੰ ਦੱਸੋ ਸਰ, ਕਿੰਨੇ ਨੁਕਾਤੀ ਏਜੰਡਾ ਤੁਹਾਡੇ ਕੋਲ, ਕਿੰਨੇ ਨੁਕਾਤੀ ਖਾਕਾ, ਕਿੰਨੇ ਪੁਆਇੰਟ ਆ ਜਿਹਨਾਂ 'ਤੇ ਤੁਸੀਂ ਡਿਬੇਟ 'ਚ ਹੋ? ਦੇਖੋ, ਜਿਹੜੇ ਜਿਹੜੇ ਇਸ਼ੂਜ਼ ਪੰਜਾਬ ਨੂੰ ਹੁਣ ਤੱਕ ਚੁੱਭਦੇ ਰਹੇ ਨੇ, ਪੰਜਾਬ ਦੀ ਜ਼ਿੰਦਗੀ ਨੂੰ ਖਰਾਬ ਕਰਦੇ ਰਹੇ ਨੇ, ਚਾਹੇ ਉਹ ਪਾਣੀਆਂ ਦਾ SYL ਦਾ ਮੁੱਦਾ ਹੈਗਾ, ਚਾਹੇ ਉਹ ਨਸ਼ਿਆਂ ਦਾ ਮੁੱਦਾ ਹੈਗਾ, ਚਾਹੇ ਆਪਾਂ ਜੇ ਓਪਨ ਗੱਲ ਕਰਾਂਗੇ ਸਾਹਿਬ, ਮਲਹੋਤਰਾ ਸਾਹਿਬ, ਕਿਸੇ ਨੂੰ ਸਮਝ ਨਹੀਂ ਆਊਗੀ। ਮੈਂ ਕੱਲ ਨੂੰ ਕਹਿ ਦੂੰਗਾ ਮੇਰੀ ਗਲੀ ਖਰਾਬ ਆ, ਜੀ ਦੱਸੋ, ਇਹ ਵੀ ਮੁੱਦਾ ਮੇਰੇ ਲਈ ਤਾਂ ਨਹੀਂ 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 ਦੇਖੋ, ਜਿਹੜੀਆਂ ਚੀਜ਼ਾਂ ਮੇਜਰ ਨੇ ਕਿ ਬਈ ਜਿਵੇਂ ਮੈਂ ਤੁਹਾਨੂੰ ਦੱਸਿਆ, ਬਿਜਲੀ ਜਿਹੜੀ ਹੈ 2-3 ਰੁਪਏ ਮਿਲਦੀ ਸੀ, 8 ਰੁਪਏ 96 ਪੈਸੇ ਲੈ ਆਏ, ਪੰਜਾਬ 25 ਸਾਲਾਂ ਤੱਕ ਲੁਟੀਂਦਾ ਰਹੇਗਾ। ਤੁਸੀਂ ਦੇਖੋ ਸੜਕਾਂ ਤੇ, ਸਰਹੱਦ ਪਾਰ ਵਪਾਰ ਹੈ ਪੰਜਾਬ ਦਾ, ਉਹ ਸਰ ਭਾਰਤ ਦਾ ਜਿਹੜੇ ਲਾਂਘੇ ਸਾਡੇ ਹੁਸੈਨੀ ਵਾਲਾ ਤੇ ਅਟਾਰੀ ਵਾਘ ਹੈ ਸਰ, ਉਹ ਮੁੱਦਾ ਹੈ ਤੁਹਾਡੀ ਡਿਬੇਟ ਵਿੱਚ ਜਾਂ ਨਹੀਂ? ਦੇਖੋ, ਉਹ ਬਿਲਕੁਲ ਡਿਫਰੈਂਟ ਪਲੇਟਫਾਰਮ ਦਾ ਮੁੱਦਾ ਹੈ, ਪੰਜਾਬ ਦਾ ਇਸ਼ੂ ਨਹੀਂ ਸਰ, ਸੈਂਟਰਲ ਗਵਰਨਮੈਂਟ ਇਨਵੋਲਵਡ ਹੈ ਕੇਪੀ ਜੀ, ਉਹ ਪੰਜਾਬ ਗਵਰਨਮੈਂਟ ਉਹਦਾ ਪੰਜਾਬ ਦਾ ਇਸ਼ੂ ਨਹੀਂ ਹੈਗਾ ਮਲਹੋਤਰਾ ਸਾਹਿਬ, ਸੈਂਟਰਲ ਗਵਰਨਮੈਂਟ ਤਾਂ ਸਰ ਪਾਣੀਆਂ ਦੇ ਮਾਮਲੇ 'ਚ ਇਨਵੋਲਵ ਹੋਈ ਜਾਂਦੀ ਹੈ। ਪਰ ਦੇਖੋ, ਇੰਟਰਨੈਸ਼ਨਲ ਬਾਰਡਰ ਦੇ ਅਕ੍ਰੋਸ ਜਿਹੜਾ ਟ੍ਰੇਡ ਹੋਣਾ ਉਹ ਸੈਂਟਰਲ ਗਵਰਨਮੈਂਟ ਨੇ ਮੇਨ ਉਸ 'ਚ ਡਿਸੀਜਨ ਲਿਆ। ਮਲਹੋਤਰਾ ਸਾਹਿਬ, ਮਲਹੋਤਰਾ ਠੀਕ, ਮੈਂ ਆ ਰਿਹਾ ਸਰ, ਹੁਣ ਆ ਰਿਹਾ, ਘੰਟੋ ਜੋ ਪਲਾਈ ਸਾਹਿਬ, ਪਲਾਈ ਸਾਹਿਬ, ਪੰਜਾਬ ਦੇ ਤਾਂ ਬਹੁਤ ਇਸ਼ੂ ਹੈ ਸਰ, ਤੁਹਾਨੂੰ ਵੀ ਪਤਾ, ਪ੍ਰੈਸ ਰੌਣਕੀ ਨਾਲ ਉਹਨੂੰ ਵੀ ਪਤਾ, ਮਲਹੋਤਰਾ ਸਾਹਿਬ ਨੂੰ ਵੀ ਪਤਾ ਸਰ, ਮੇਰੀ ਤਾਂ ਉਨੀ ਉਮਰ ਵੀ ਹੈ ਨਹੀਂ ਕਿ ਮੈਨੂੰ ਤਾਂ ਸ਼ਾਇਦ ਨਾ ਪਤਾ ਹੋਣ ਚੀਜ਼ਾਂ, ਮੈਨੂੰ ਤਾਂ ਆਪਦੀ ਗਲੀ ਤੱਕ ਦਾ ਪਤਾ ਵੀ ਮੇਰੀ ਗਲੀ ਖਰਾਬ ਹੈ। ਹਾਂ ਪਲਾਈ ਸਾਹਿਬ, ਆਪਾਂ ਕਿਹੜੇ ਮੁੱਦਿਆਂ ਡਿਬੇਟ ਕਰਨਾ ਚਾਹੁੰਦੇ ਹਾਂ? ਦੇਖੋ, ਮੇਰੀ ਸਮਝ ਇਹ ਆ ਵੀ ਪਹਿਲੀ ਗੱਲ ਤਾਂ ਇਹ ਚਾਹੀਦੀ ਵੀ ਚਲੋ ਡਿਬੇਟ ਅਸੀਂ ਕਰਨੀ ਆ ਤੇ ਵਧੀਆ ਸ਼ਬਦਾਂ ਵਾਲੀ ਹੋਵੇ, ਬਿਸ਼ਰਮ ਸ਼ਬਦ, ਇਸ ਕਿਸਮ ਦੇ ਸ਼ਬਦ ਜੇ ਆਪਾਂ ਡਿਬੇਟ ਵਿੱਚ ਹੁਣ ਵੀ ਵਰਤਦੇ ਹਾਂ ਤੇ ਜੇ ਉੱਥੇ ਵੀ ਜਾ ਕੇ ਵਰਤਾਂਗੇ ਤੇ ਉਹ ਆਪਣੇ ਆਪ ਦੇ ਵਿੱਚ ਬਹੁਤ ਸਾਰੇ ਸਵਾਲ ਖੜੇ ਕਰੇਗਾ ਵੀ ਪੰਜਾਬ ਦਾ ਜਿਹੜਾ ਸੱਭਿਆਚਾਰਕ ਵਿਰਸਾ ਆ ਅਸੀਂ ਉਸ ਨੂੰ ਕਿਵੇਂ ਭੁੱਲ ਸਕਦੇ ਹਾਂ, ਇੱਜ਼ਤ ਮਾਣ ਸਤਿਕਾਰ ਬਜ਼ੁਰਗਾਂ ਦਾ ਕਰਨ ਵਾਲਾ, ਇੱਕ ਗੱਲ। ਦੂਜੀ ਆ ਪੰਜਾਬ ਦੇ ਵਿੱਚ, ਮੈਂ ਅਪਲਾਈ ਸਾਹਿਬ ਥੋੜ੍ਹਾ ਜਿਹਾ ਸਵਾਲ ਦਰੁਸਤ ਕਰ ਦੇਵਾਂ, ਅਪਲਾਈ ਸਾਹਿਬ, ਮੈਂ ਜਦੋਂ ਉਹਨਾਂ ਨੂੰ ਪੰਜਾਬ ਦੇ ਇਸ਼ੂਸ ਬਾਰੇ ਪੁੱਛ ਰਿਹਾ ਸੀਗਾ, ਜਦੋਂ ਮੈਂ ਸਰਹੱਦ ਪਾਰ ਵਪਾਰ ਦੀ ਗੱਲ ਕੀਤੀ ਸੀ ਸਰ, ਉਦੋਂ ਮੈਂ ਲਹਿੰਦੇ ਪੰਜਾਬ ਅਤੇ ਚੜ੍ਹਦੇ ਪੰਜਾਬ ਦਾ ਵੀ ਜ਼ਿਕਰ ਕਰਨਾ ਚਾਹ ਰਿਹਾ ਸੀਗਾ ਅਪਲਾਈ ਸਾਹਿਬ। ਬਿਲਕੁਲ ਬਿਲਕੁਲ ਸਹੀ ਗੱਲ ਹੈ, ਅਸਲ ਵਿੱਚ ਇਹ ਮੁੱਦਾ ਤਾਂ ਵਿਚਾਰਿਆ ਜਾਣਾ ਚਾਹੀਦਾ ਔਰ ਇਸ ਡਿਬੇਟ ਦੇ ਵਿੱਚ ਜੇ ਵਿਚਾਰਿਆ ਜਾਂਦਾ ਤਾਂ ਸਰਕਾਰ ਨੂੰ ਕਿਹਾ ਜਾਣਾ ਚਾਹੀਦਾ, ਸੈਂਟਰ ਸਰਕਾਰ ਨੂੰ ਵੀ, ਭਾਈ ਸਾਡੇ ਪੰਜਾਬ ਦਾ ਸਭ ਤੋਂ ਵੱਡਾ ਮੁੱਦਾ ਇਹ ਆ, ਅਸੀਂ ਚਾਹੁੰਦੇ ਹਾਂ ਵੀ ਲਹਿੰਦੇ ਚੜ੍ਹਦੇ ਪੰਜਾਬ ਦਾ ਆਪਸ ਵਿੱਚ ਵਪਾਰ ਹੋਵੇ ਔਰ ਉਹਦੇ ਨਾਲ ਪੰਜਾਬੀਆਂ ਨੂੰ ਬੜਾ ਸੁੱਖ ਹੋਏਗਾ, ਪੰਜਾਬ ਦੀ ਜਿਹੜੀ ਇਕੋਨਮੀ ਆ ਉਹਨੂੰ ਬੂਸਟ ਅਪ ਹੋਏਗੀ। ਦੂਜੀ ਗੱਲ ਹੈ, ਪੰਜਾਬ ਦੇ ਵਿੱਚ ਮੁੱਦਾ SYL ਦੇ ਨਾਲ ਨਾਲ ਖਨਣ ਮਾਫੀਏ ਦਾ ਵੀ ਬੜਾ ਵੱਡਾ ਆ, ਬੇਰੁਜ਼ਗਾਰੀ ਦਾ ਵੀ ਆ, ਪ੍ਰਵਾਸ ਦਾ ਵੀ ਬਹੁਤ ਵੱਡਾ ਮੁੱਦਾ, ਰੌਣਕੀ ਜਾਂ ਉਹਨਾਂ ਨੇ ਇਹ ਗੱਲ ਪ੍ਰੋਫੈਸਰ ਸਾਹਿਬ ਨੇ ਕਹੀ ਹੈ। ਦੇਖੋ, ਜੇ ਸੱਚੀ ਮੁੱਚੀ ਅਸੀਂ ਸਿਰਫ ਉਹਨਾਂ ਮੁੱਦਿਆਂ ਨੂੰ ਹੀ ਲੈਣਾ ਜਿਹਨਾਂ ਦੇ ਉੱਤੇ ਅਸੀਂ ਪ੍ਰਾਪਤੀਆਂ ਕੁਝ ਕੀਤੀਆਂ ਨੇ, ਬਿਜਲੀ ਦੇ ਮੁੱਦੇ 'ਤੇ ਪ੍ਰਾਪਤੀ ਕਰ ਲਈ ਅਸੀਂ, ਕੁਝ ਹੋਰ ਇੱਕ ਪ੍ਰਾਪਤੀਆਂ ਕਰ ਲਈਆਂ, ਵੀ ਰੁਜ਼ਗਾਰ ਦੇਣ ਵੱਲ ਅਸੀਂ ਤੁਰ ਪਏ,
खनन जिवें पंजाब इस वेले पंजाब का मुढ़ला नागरिक जिहड़ा लुटिया जा रहा है कि यह मुद्दा उस बहस के विच इस मामले नहीं करनी। दूसरी गल प्रवास की गल नित प्रति जिवें प्रोफेसर साहब ने कहा तुसीं भी कहा कई लोग तो इदा की गंभीर स्थिति में फसे हुए ने कि अपने बच्चों बाहर तोर के राजी ने जिस ढंग के नाल नित गैंगवार होर घटनावां इत्थे वापर रही ने लोगों के मन में बड़ा उख्याई महसूस करते ने उस हाल इन मुद्दों विचार के कोई ठोस गल करनी चाहिए। तीजी गल भी पानी का मुद्दा तो गंभीर ही बहुत आ इस मामले से असी लोग अपना यानी पिछा छुड़ाने वाली गल क्यों करी जाने सारिया पार्टियां यही काम करी जांदियां ने उस मुद्दे नूं प्रोफेसर साहब रौनकी राम जी जान सकते हैं बड़े वधिया ढंग भी जिन्हां दरियावां दरिया का पानी जिन्हां स्टेटां दे विचों मतलब लंघदा वह तो इस मामले के उत्ते झगड़ा झुगड़ा कर पर राजस्थान जिहड़ा फिर डॉक्टर गांधी जरूर विच लियाओ सर ये उन्होंने बंदियां नूं ही क्यों चुनते पे आ मैं नहीं कहिंदा पिया कि उन्होंने ज्ञान नहीं हैगा ये उन्होंने बंदियां नूं क्यों चुनते पे जिहड़ी आम आदमी पार्टी छड्ड के गए जां आम आदमी पार्टी तो दूर होए आ सर प्रोफेसर रौनकी राम वैसे अगर इनू ऑन द सरफस देखिया जावे के पी जी वो तो ठीक है कि फुलका साहब मोंडिया च सन धर्मवीर गांधी पंजाब दे मोंडिया च सन आम आदमी पार्टी दे चार एमपी बने सन पर वो एक तरफ नाल वो कल्ले दे कल्ले उन्हां दा वजूद उन्हां दी आइडेंटिटी सिर्फ ते सिर्फ आम आदमी पार्टी दी नहीं हैगी ठीक है मिले रहे सन लेकिन उन्हां तो मैं तो यह थोड़ा कह सका कि इस डिबेट दे विच बहुत सारे बंदियां दी होर शमूलियत अगर हो जाती क्योंकि पहली गल जिहड़ी तुसीं पहला अपने सेंट्रल सवाल कीता सीगा कि डिबेट बारे ये जिहड़ी डिबेट है ये की अपोजिशन ते जिहड़ी पार्टी ने सरकार बनाई हुई आ इन्हां दीआं अपनीआं मनमुटापा जो हैगा उहनूं लैके पब्लिक दे सामने पेश करना वह है जां ये डिबेट पंजाब नूं किस तरह असीं रीजुबी नहीं कर बेशक सेंटर सरकार नहीं फैसला करना अंतरराष्ट्रीय राजनीति दियां सारियां बखरियां बखरियां नुक्तियां नूं भापदे होए परंतु असी पंजाब के तौर के उत्ते ये कह सकते हैं कि जे बॉर्डर साड़ी ड्राई पोर्ट जिहड़ी हैगी आ बाघे वाली हुसैनी वाला वाली अमृतसर का इलाका जे इतों ट्रेड शुरू हो जाए जिहड़ी कणक जाती है लाहौर इतों जाती है पहला वो बंबे बंबे जाती कराची कराची आती है लाहौर वो जिहड़ी 2000 रुपये क्विंटल है उत्थे 6000 रुपये क्विंटल हो जाती है जिहड़े प्याज आने अफगानिस्तान चो सीधे साडे कोल आ जाने घुम के कितों घुम के आने अगर साडा भी यो ट्रेड बढ़ जा खुल जाता साडा मुद्दा असी एज ए पंजाब सरकार ने करना पर सेंटर सरकार उत्ते सारी अपोजिशन या दुनिया धिर सरकार है जे मिल के लोगों के कोलों सही पुआ के सही हों इजलास करके उसे दस्खत करवा के सेंटर भेजे तो पूरा पंजाब से बार्डर खोलो तो क्यों नहीं गल बन सकती और तुम्हें पता होना कुलदीप जे प्रोफेसर सू कुलदीप जी होनी फेमस था साडे जर्नलिस्ट और नहीं रहे मैं उनका नाम कुलदीप कुलदीप नैयर दा जिक्र कर रहे हो ਤੁਸੀਂ ਇਨੀ ਕੁਲਦੀਪ ਨੈਯਰ ਦਾ ਜ਼ਿਕਰ ਕਰ ਰਹੇ ਮੈਂ ਕਰਦਾ ਪਿਆ ਜ਼ਿਕਰ ਜਿਹੜਾ ਨੇ ਮੋਮਬਤੀਆਂ ਦਾ ਕੁਲਦੀਪ ਨੈਯਰ ਦਾ ਜ਼ਿਕਰ ਕਰ ਰਹੇ ਹੋ ਤੁਸੀਂ ਕੁਲਦੀਪ ਨੈਯਰ ਦਾ ਜ਼ਿਕਰ ਨਹੀਂ ਹੈ ਮੈਂ ਉਹ ਵੀ ਗੱਲ ਕਰ ਰਿਹਾ ਨਹੀਂ ਇਹ ਸਾਹਿਬ ਦੀ ਉਹਨਾਂ ਨੇ ਸ਼ੁਰੂ ਕੀਤਾ ਸੀ ਮੋਮਬਤੀਆਂ ਦਾ ਆਲਮ ਉੱਥੇ ਇੱਕ ਦੂਜੇ ਨੂੰ ਮਿਲਣਾ ਫਿਰ ਸੋਚਿਆ ਕਿ ਅਸੀਂ ਆਪਣਾ ਸਾਂਝਾ ਉੱਥੇ ਇੱਕ ਮਿਊਜ਼ੀਅਮ ਬਣਾਈਏ ਪੰਜਾਬ ਦੇ ਵਿੱਚ ਇੰਨਾ ਯਾਰ ਮਿਲੀਅਨਸ ਬੰਦੇ 10 ਮਿਲੀਅਨਸ ਬੰਦੇ ਮਤਲਬ
मारे गए उन्हां दीआं उत्तों इधर उधर जाड़े पे असी सोच के दोनों सरकार असी खरबा रुपया खर्च रहे या वैपना उत्ते अरबा खर्च रहे चीजा उत्ते असी रल के उन्हां दी याद में एक नहीं बना सकते वड्डा मेमोरियल कि असी कहीए नहीं आओ बथेरा हो गया असी लड़ पड़ गए अज हुण मुड़ के उन्हूं छंडाली देईए उन्हां बजुर्गां नूं शहीदां नूं जिहड़े शहीद चुके आ ये कह के कि वाघा बॉर्डर खोल दिओ आवाम तैयार बैठी है पाकिस्तान की ईस्ट पंजाब की साढ़े तो वैसट पंजाब की आवाम तैयार बैठी है ब्रेक तो बाद एक फिर थोड़ा स्वागत करते हैं। तो वड्डा सवाल असीं पुछ रहे खुले बहस से सियासी बयानबाजियां ने पंजाबी अगे की खोल के रख दिता। प्रोफेसर रौनकी राम एक मैं थोड़ा सवाल जरूर चाहना ਤੁਹਾਨੂੰ ਕਿਸੇ ਕੋਈ ਪੋਲੀਟੀਕਲ ਪਾਰਟੀ ਸੁਹਿਰਦ ਨਜ਼ਰ ਆਈ ਇਸ ਓਪਨ ਡਿਬੇਟ ਨੂੰ ਲੈ ਕੇ ਕੋਈ ਇੱਕ ਪੋਲੀਟੀਕਲ ਪਾਰਟੀ? ਸਰ ਦੇਖੋ ਸਾਡੇ ਕੋਲ ਤਾਂ ਜਿਹੜੀਆਂ ਇਨਫੋਰਮੇਸ਼ਨ ਆਉਣੀ ਆ ਉਹ ਸੋਸ਼ਲ ਮੀਡੀਆ ਰਾਹੀਂ ਜਾਂ ਅਖਬਾਰਾਂ ਰਾਹੀਂ ਆਉਣੀ ਆ। ਉਹਦੇ ਵਿੱਚ ਤਾਂ ਇਸ ਤਰ੍ਹਾਂ ਦੀ ਕੋਈ ਵੱਡੀਆਂ ਖਬਰਾਂ ਨਹੀਂ ਲੱਗ ਸਕਦੀਆਂ ਕਿ ਇਸ ਬਹਿਸ ਨੂੰ ਲੈ ਕੇ ਕੋਈ ਵੱਡੀ ਖਬਰ ਬਣੀ ਹੋਵੇ, ਕਿਉਂਕਿ ਸਾਡੀ ਆਦਤ ਹੀ ਹੈਗੀ ਆ ਕਿ ਛੋਟੀਆਂ ਮੋਟੀਆਂ ਇਸ਼ੂ ਜਿਹੜੇ ਹੈਗੇ ਆ ਜਿਹੜੇ ਨਾ ਸਾਡੇ ਧਰਤੀ ਨਾਲ ਜੁੜੇ ਹੋਏ ਨੇ ਉਹਨਾਂ ਇਸ਼ੂ ਬਾਰੇ ਗੱਲ ਕਰਨੀ ਆ, ਅਖਬਾਰਾਂ ਵੀ ਤਕਰੀਬਨ ਉਹਨਾਂ ਮੁੱਦੇ ਉਠਾਉਂਦੀਆਂ ਨੇ। ਇੱਕ ਲੋਕਾਂ ਦੇ ਵਿੱਚ ਇਹ ਮਾਹੌਲ ਬਣਨਾ ਚਾਹੀਦਾ ਸੀ, ਪਿੰਡ ਪਿੰਡ ਵਿੱਚ ਮੁਹੱਲੇ ਮੁਹੱਲੇ ਵਿੱਚ ਸ਼ਹਿਰ ਵਿੱਚ ਡਿਬੇਟ ਦੀ ਗੱਲ ਹੋ ਰਹੀ ਆ, ਉਹ ਲੋਕ ਰੱਖਦੇ ਵੀ ਡਿਬੇਟ ਕਿਵੇਂ ਹੋਣੀ ਆ, ਕੌਣ ਹੈਗੀ ਆ, ਇੱਕ ਇਸ਼ੂ ਬਣਦਾ ਡਿਬੇਟ ਦੇ ਉੱਤੇ ਚਾਨਣਾ ਪੈਂਦਾ, ਬਹੁਤ ਸਾਰਾ ਕੁਛ ਉਹਦੇ ਬਾਰੇ ਐਡਵਰਟਾਈਜ਼ ਕੀਤਾ ਜਾਂਦਾ। ਤੁਸੀਂ ਅਗਰ ਖਬਰਾਂ ਡਿਬੇਟ ਬਾਰੇ ਲੱਗਦੀਆਂ ਪਈਆਂ, ਸਰ ਪੰਜਾਬ ਦੇ ਕਿਹੜੇ ਮੁੱਦਿਆਂ ਦਾ ਹੋਰ ਜ਼ਿਕਰ ਹੋ ਰਿਹਾ? ਕਹਿੰਦੇ 1 ਨਵੰਬਰ ਨੂੰ ਮੁੱਦਿਆਂ ਦੀ ਗੱਲ ਕਰਾਂਗੇ ਆਪਾਂ, ਲੇਕਿਨ ਉਹ ਜਿਹੜੇ ਮੁੱਦੇ ਨਾ ਜੇ ਲਿਸਟ ਹੋਏ ਹੁੰਦੇ ਤੁਸੀਂ ਜਦੋਂ ਪਿੰਡ ਦੇ ਮੇਲੇ ਦੇ ਬਾਰੇ ਪੋਸਟਰ ਬਣਾਉਂਦੇ ਹੋ ਪਿੰਡਾਂ ਦੇ ਵਿੱਚ, ਮੇਰਾ ਪਿੰਡ ਸਾਡੇ ਪਿੰਡ ਸਾਰੇ ਪਿੰਡ ਹੋਲੇ ਮੁਹੱਲੇ ਦਾ ਉੱਥੇ 7-8 ਦਿਨ ਦਾ ਮੁਹੱਲਾ ਸਾਡੇ ਉੱਥੇ ਮੇਲਾ ਲੱਗਦਾ ਸਾਰੀ ਸਾਰੀ ਪਿੰਡ ਆਪਣੇ ਹੁਸ਼ਿਆਰਪੁਰ ਦੇ ਵਿੱਚ ਅਸੀਂ ਆਪਣੇ ਉੱਥੇ ਪੋਸਟਰ ਸਾਡੇ ਜਿਹੜੀ ਪਿੰਡ ਦੀ ਟੀਮ ਆ ਹੋਲਾ ਮੁਹੱਲਾ ਕਰਾਉਂਦੀ ਆ ਉਹ ਪੋਸਟਰ ਬਣਾਉਂਦੀ ਆ, ਉਹਦੇ ਦੱਸਿਆ ਹੁੰਦਾ ਇੱਥੇ ਗੱਡੀਆਂ ਦੌੜਾਂ ਹੋ ਗਈਆਂ, ਇਹਦੇ 'ਚ ਕਬੱਡੀ ਦੇ ਮੈਚ ਹੋ ਗਏ, ਕਬੱਡੀ ਦੇ ਆਹ ਮੈਚ ਹੋ ਗਏ, ਇਹਦੇ 'ਚ ਆਹ ਮਤਲਬ ਫੁੱਟਬਾਲ ਦੇ ਮੈਚ ਹੋ ਗਏ, ਇਹਦੇ 'ਚ ਇਸ ਤਰ੍ਹਾਂ ਦੀ ਇਨਾਮ ਹੋ ਗਏ, ਪੂਰਾ ਵੇਰਵਾ ਦਿੱਤਾ ਹੁੰਦਾ। ਤਾਂ ਅਖਬਾਰਾਂ ਵਿੱਚ ਵੀ ਇਸ ਡਿਬੇਟ ਦਾ ਪੂਰਾ ਵੇਰਵਾ ਆਉਂਦਾ, ਇਹ ਆਹ ਆ ਰਿਹਾ ਡਿਬੇਟ ਹੋਣੀ ਆ, ਸਿਵਾਏ ਇਹ ਪੰਜਾਬੀ ਯੂਨੀਵਰਸਿਟੀ ਪਟਿਆਲਾ 'ਚ ਹੋਣੀ ਆ, ਇਹਦੇ ਸਾਰੀਆਂ ਧਿਰਾਂ ਨੂੰ ਸੱਦਾ ਹੈਗਾ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਰੌਣਕੀ ਰਾਮ ਜੀ ਹੁਣੇ ਪੁੱਛ ਲੈਣੇ ਆ ਤੁਸੀਂ ਇਹ ਸਰ ਮੁੱਦਾ ਪਾਰਟੀ ਤੱਕ ਰੱਖੋਗੇ ਜਾਂ ਨਹੀਂ? ਸਰ ਇੱਥੇ ਟੀਵੀ ਡਿਬੇਟ ਦਾ ਹਿੱਸਾ ਹੀ ਰਹਿ ਜੂਗਾ ਜਿਹੜਾ ਇਹ ਲਾਂਘੇ ਪਾਰ ਦਾ, ਜਿਹੜੇ ਸਾਡੇ ਵਪਾਰ ਦਾ, ਸਾਡੇ ਪਿਆਰ ਦਾ, ਇਹ ਮੁੱਦਾ ਸਰ ਲੈ ਕੇ ਜਾਓਗੇ? ਕਿਉਂਕਿ ਸਰ ਜੇ ਤੁਸੀਂ ਸੁਹਿਰਦਤਾ ਦਿਖਾ ਰਹੇ ਹੋ ਵੀ ਪੰਜਾਬ ਦੇ ਮੁੱਦਿਆਂ ਲੈ ਕੇ ਤੁਸੀਂ ਸੁਹਿਰਦ ਹੋ ਬਹੁਤ ਸਰ, ਅਤੇ ਪੰਜਾਬ ਦਾ ਮੁੱਦਾ ਬਹੁਤ ਵੱਡਾ ਸਰ, ਨਾਲੇ ਪਿਆਰ ਨਾਲੇ ਵਪਾਰ ਇਕੱਠਾ ਹੋਊਗਾ ਸਰ। ਦੇਖੋ ਕੇਪੀ ਜੀ, ਮੈਨੂੰ ਨਹੀਂ ਲੱਗਦਾ ਕਿ ਇਹ ਪਰਟੀਕੁਲਰ ਜਿਹੜਾ ਮੁੱਦਾ ਹੈ ਇਹ ਕੱਲ੍ਹ ਦੀ ਡਿਬੇਟ ਦਾ ਹਿੱਸਾ ਹੋਊਗਾ, ਟੂ ਬੀ ਵੈਰੀ ਫਰੈਂਕ। ਦੇਖੋ ਜਿਹੜੇ ਮੁੱਖ ਮੁੱਦੇ ਇਸ ਟਾਈਮ ਪੰਜਾਬੀਆਂ ਦੇ ਦਿਮਾਗ 'ਤੇ ਨੇ, ਇਹ ਪਾਣੀ ਦਾ ਮੁੱਦਾ ਹੋ ਗਿਆ, ਨਸ਼ੇ, ਬਿਜਲੀ, ਸੜਕਾਂ, ਗੁਰਬਾਣੀ, ਕਰਜ਼ਾ ਮੁੱਦਾ ਹੈਗਾ ਸਰ ਮਲਹੋਤਰਾ ਸਾਹਿਬ, ਕਰਜ਼ਾ ਮੁੱਦਾ ਹੈਗਾ ਪੰਜਾਬ ਦਾ, ਉਹ ਵੀ ਹੋ ਸਕਦਾ ਹੈ, ਯਾਨੀ ਕਿ ਸਰ ਜੇ ਕਰਜ਼ਾ ਮੁੱਦਾ ਹੈ ਸਰ ਫਿਰ ਵਪਾਰ ਦਾ ਮੁੱਦਾ ਕਿਉਂ ਨਹੀਂ ਹੈਗਾ ਸਰ ਇਹ ਵਾਲਾ? ਨਹੀਂ ਉਹ ਅਗਰ ਕੋਈ ਮੁੱਦਾ ਚੁੱਕਣਾ ਚਾਹੁੰਦਾ ਉਸ ਤੇ ਕੋਈ ਰਿਸਟ੍ਰਿਕਸ਼ਨ ਨਹੀਂ ਹੈ, ਅਗਰ ਕਿਸੇ ਦੇ ਮਾਈਂਡ ਵਿੱਚ ਕੋਈ ਵੱਡਾ ਮੁੱਦਾ ਹੈ ਤਾਂ ਉਸ ਵਿੱਚ ਕੋਈ ਰਿਸਟ੍ਰਿਕਸ਼ਨ ਥੋੜੀ ਹੈ, ਹਰ ਕੋਈ ਚੁੱਕ ਸਕਦਾ ਹੈ, ਉਹਨਾਂ ਨੂੰ ਦੇ ਆਰ ਵੈਲਕਮ, ਸਟੇਜ ਓਪਨ ਹੈ ਆਪਣੇ 30 ਮਿੰਟ ਜੋ ਤੁਸੀਂ ਮਲਹੋਤਰਾ ਸਾਹਿਬ ਤੁਸੀਂ ਸਰ ਫੌਜ ਵਿੱਚ ਵੀ ਰਹੇ ਮਲਹੋਤਰਾ ਸਾਹਿਬ, ਬੜੇ ਬੜੇ ਖੁੱਲ੍ਹ ਦਿਲ ਨਾਲ ਤੁਸੀਂ ਗੱਲ ਕਰਨ ਵਾਲੇ ਹੋ ਮਲਹੋਤਰਾ ਸਾਹਿਬ, ਤੁਹਾਨੂੰ ਇਹ ਸਰ ਸਵਾਲ ਪਸੰਦ ਆਇਆ ਕਿ ਨਹੀਂ ਆਇਆ ਸਰ ਇਹ ਵਾਲਾ, ਜਾਂ ਤੁਹਾਨੂੰ ਇਹ ਸਵਾਲ ਹੀ ਚੰਗਾ ਨਹੀਂ ਲੱਗਿਆ ਵੀ ਇਸ ਡਿਬੇਟ ਵਿੱਚ ਸਵਾਲ ਆਉਣਾ ਹੀ ਨਹੀਂ ਚਾਹੀਦਾ ਸੀਗਾ? ਨਹੀਂ ਨਹੀਂ ਕੋਈ ਐਸੀ ਗੱਲ ਨਹੀਂ, ਦੇਖੋ ਜੋ ਵੀ ਸਾਡੇ ਸਮਾਜ ਦੀਆਂ ਸਮੱਸਿਆਵਾਂ ਨੇ, ਸਾਡੇ ਸਟੇਟ ਦੀਆਂ ਸਮੱਸਿਆਵਾਂ ਨੇ, ਉਹ
डिस्कस होनिया चाहिए ने और डिस्कस होनगियां ताई उन्हां दा हल निकलेगा, कोई कदम चुके जाणगे, ऐसी कोई गल नहीं। तो अगर चुकया गया हैगा ठीक है, जो भी इशू पंजाब दे नाल कनेक्टेड है सारे चुके जाने चाहिए। चलो मैं तुहाडा धन्नवाद करदा, तुसीं इहनूं पंजाब तुसीं इहनूं पंजाब दा इशू मन्निया। हां बोलो बोलो बलौतर साहब, मैं एक पलाई साहब दा ले लवां टेक पहलां, फिर मैं आ जाणा तुहाडे कोले, एक मिनट दे दूंगा तुहानूं फिर। हाँ पलाई साहब, भाई साहब जिहड़ा पंजाब दे विच जिस तरह की पॉलिटिक्स होनी चाहिए है, जिहड़ी पॉलिटिक्स की पंजाब नूं जरूरत हैगी है, कि वह पॉलिटिक्स इस वक्त पंजाब च हो रही है सर या नहीं? भाई साहब देखो जो कुछ प्रोफेसर साहब ने दसिया भी सानू तो जो कुछ लगता ना अखबारां ते सोशल मीडिया दे विचों पता लगता, एक दूजे नूं कढ़ियां गालां भी उत्थों ही पता लगता, सिफतां एक दूजे की कीती असीं सुणदे कोई नहीं है, जे अंदर गति जाके मिल के कोई विचार चर्चा कोई पार्टी वाले आपस में करते हो, चाहे सरकार नाल करते हो जां अपोजिशन वाले आपस में करते हो, एक वक्री गल है। पर जो कुछ साडे सामने आ रहा उस तो इवें लगता कि जिवें पंजाब दे विच राजनीतिक लोग जिहड़े ने वो राजनीति नूं ही भुल चुके ने। असल में सियासत है कि कदे लई कीती जाती है, लोग सेवा लई कीती जाती है, एक दूजे नूं दूषणबाजी करन लई तो कीती नहीं जांदी। इह इलाका इह खिता इह पंजाब प्यारा प्यारा पंजाब किवें वधे फुले अगे किवें तुरे, इस मामले ते जिहड़ियां गल्लां बातां करन वालियां ने उह सियासतदान मोहरी बन के कर सकदे ने, ते नाल जिहड़े लेखक पत्रकार बुद्धिजीवी इस गल दे विच सहयोग दे सकदे ने, अगवाई करदे ने, सोशल ਜਿਹੜੀਆਂ ਸੰਸਥਾਵਾਂ ਨੇ NGOs ਨੇ ਉਹ ਇਸ ਵਿੱਚ ਭੂਮਿਕਾ ਅਦਾ ਕਰ ਸਕਦੀਆਂ ਨੇ। ਸੋ ਮੇਰੀ ਸਮਝ ਵਿੱਚ ਇਸ ਵੇਲੇ ਮੇਰਾ ਸਵਾਲ ਜਿਹੜਾ ਤੁਸੀਂ ਸਵਾਲ ਮੈਨੂੰ ਰੱਖਿਆ, ਮੇਰੇ ਲਈ ਤਾਂ ਮੇਰੀ ਤਾਂ ਨਾ ਪੱਖੀ ਸੋਚ ਇਸ ਮਾਮਲੇ 'ਤੇ ਬਣੀ ਹੋਈ ਆ। ਸਰ ਜੇ ਵਿਰੋਧੀ ਧਿਰਾਂ ਨਹੀਂ ਆਉਂਦੀਆਂ ਇਸ ਡਿਬੇਟ ਵਿੱਚ ਤਾਂ ਤੁਸੀਂ ਇਸ ਡਿਬੇਟ ਨੂੰ ਕੀ ਰੇਟਿੰਗ ਦਿਓਗੇ ਸਰ? ਦੇਖੋ ਗੱਲ ਇਹ ਆ ਵੀ ਪਿੰਡ ਇਕੱਠਾ ਹੋ ਗਿਆ, ਕੁਛ ਬੰਦੇ ਨਹੀਂ ਆਏ ਵਿੱਚ ਉਹਦੇ, ਪਰ ਜੇ ਉਸ ਇਕੱਠ ਦੇ ਵਿੱਚ ਵੱਖੋ ਵੱਖਰੀ ਸਹੀ ਮਹਿਨਿਆਂ ਦੇ ਵਿੱਚ ਜਿਵੇਂ ਤੁਸੀਂ ਵੀ ਵਿਚਾਰ ਚਰਚਾ ਦੇ ਵਿੱਚ ਆਪਣੀ ਗੱਲ ਕੀਤੀ ਹੈ, ਇਸ ਕਿਸਮ ਦੇ ਮੁੱਦੇ ਮਸਲੇ ਵਿਚਾਰੇ ਜਾਂਦੇ ਨੇ, ਅਤੇ ਪਿੰਡਾਂ ਦੇ ਵਿੱਚ ਜਿਵੇਂ ਗ੍ਰਾਮ ਸਭਾ ਦੀ ਗੱਲ ਪ੍ਰੋਫੈਸਰ ਸਾਹਿਬ ਨੇ ਕੀਤੀ ਆ, ਇਸ ਢੰਗ ਦੇ ਨਾਲ ਹਰੇਕ ਨੂੰ ਬੋਲਣ ਦਾ ਮੌਕਾ ਦੇ ਦਿੱਤਾ ਜਾਂਦਾ, ਅਤੇ ਆਪੋਜੀਸ਼ਨ ਪਾਰਟੀ ਤਾਂ ਬਿਲਕੁਲ ਉਸੇ ਢੰਗ ਨਾਲ ਪਾਸੇ ਹੋ ਕੇ ਦਿਸੇਗੀ ਜਿਸ ਢੰਗ ਦੇ ਨਾਲ ਪਿਛਲੀਆਂ ਇਲੈਕਸ਼ਨਾਂ ਦੇ ਵਿੱਚ ਦਿਖੀ ਸੀ। ਪਰ ਜਾਪਦਾ ਇਹ ਹੈ ਕਿ ਜਿਸ ਢੰਗ ਦੇ ਨਾਲ ਉੱਥੇ ਡਿਬੇਟ ਕਰਨ ਦੀ ਔਰ ਕੁਛ ਇੱਕ ਮੁੱਦੇ ਲੈ ਕੇ ਗਾਹਾਂ ਤੋੜਨ ਦੀ, ਇੱਕ ਦੂਜੇ ਨੂੰ ਇਲਜ਼ਾਮਬਾਜ਼ੀ ਕਰਨ ਦੀਆਂ ਕੰਸੂਮਾਂ ਮਿਲਦੀਆਂ, ਉਹਦੇ ਵਿੱਚ ਤਾਂ ਫਿਰ ਲੱਗਦਾ ਵੀ ਇਹ ਇੱਕ ਪਿਰਤ ਤਾਂ ਚੰਗੀ ਆ, ਪਰ ਇਸ ਚੰਗੀ ਪਿਰਤ ਜਿਹੜੀ ਆ ਉਹਦੇ ਵਿੱਚੋਂ ਕੁਝ ਨਿਕਲੇਗਾ ਕਿ ਨਹੀਂ ਨਿਕਲੇਗਾ ਇਹ ਤਾਂ ਕੱਲ੍ਹ ਪਰਸੋਂ ਨਹੀਂ ਪਤਾ ਲੱਗੇਗਾ। ਮਲਹੋਤਰਾ ਸਾਹਿਬ, ਮਲਹੋਤਰਾ ਸਾਹਿਬ ਤੁਹਾਡਾ ਹੱਕ ਬਣਦਾ ਸਰ, ਤੁਸੀਂ ਆਪਦੀਆਂ ਪ੍ਰਾਪਤੀਆਂ ਲੋਕਾਂ ਤੱਕ ਲੈ ਕੇ ਜਾਓ, ਡੇਢ ਸਾਲਾਂ ਵਿੱਚ ਤੁਸੀਂ ਕੀ ਕੀਤਾ, ਪਰ ਅਪੋਜੀਸ਼ਨ ਨੂੰ ਵੀ ਹੱਕ ਬਣਦਾ ਜਾਂ ਲੋਕਾਂ ਦੇ ਨੁਮਾਇੰਦਿਆਂ ਨੂੰ ਹੱਕ ਬਣਦਾ ਕਿ ਤੁਹਾਡੇ ਤੋਂ ਸਵਾਲ ਵੀ ਕੀਤੇ ਜਾਣ ਜਿੱਥੇ ਤੁਸੀਂ ਫੇਲ ਸਾਬਤ ਹੋਏ? ਮਲਹੋਤਰ ਸਾਹਿਬ ਕੀ ਇਹ ਦੋਨੋਂ ਹੱਕ ਪੰਜਾਬ ਨੂੰ ਮਿਲ ਰਹੇ ਆ ਸਰ? ਬਿਲਕੁਲ ਬਿਲਕੁਲ 200% ਹੱਕ ਬਣਦਾ ਹੈ ਜੀ, ਲੇਕਿਨ ਇਹ ਵੀ ਆਪਾਂ ਨੂੰ ਦੇਖਣਾ ਪਏਗਾ ਜਿਵੇਂ ਮੈਂ ਪਹਿਲਾਂ ਕਿਹਾ ਕਿ ਪੰਜਾਬ ਵਿੱਚ ਅੱਗ ਕਿਹਨੇ ਲਾਈ, ਪੰਜਾਬ ਦਾ ਮਾਹੌਲ ਕਿਸਨੇ ਖਰਾਬ ਕੀਤਾ, ਪੰਜਾਬ ਦਾ ਨੁਕਸਾਨ ਕਿਸਨੇ ਕੀਤਾ, ਸਾਨੂੰ ਇਹ ਵੀ ਸੋਚ ਕੇ ਜਿਨ੍ਹਾਂ ਨੇ ਨੁਕਸਾਨ ਕੀਤਾ ਉਹਨਾਂ ਨੂੰ ਸਵਾਲ ਕਰਨੇ ਪੈਣੇ ਹੈ। ਆਪਾਂ ਇਹ ਨਹੀਂ ਕਹਿ ਸਕਦੇ ਕਿ ਵੀ ਆਮ ਆਦਮੀ ਪਾਰਟੀ ਸਰਕਾਰ ਵਿੱਚ ਹੈ ਤਾਂ ਸਵਾਲ ਸਿਰਫ ਸਰਕਾਰ ਨੂੰ ਹੀ ਹੋਣੇ, ਨਹੀਂ, ਜਿਸਨੇ ਅੱਗ ਲਾਈ ਹੈ ਖੇਤ ਵਿੱਚ ਸਵਾਲ ਉਹਨੂੰ ਵੀ ਹੋਣੇ, ਚਾਹੇ ਉਹ ਇਸ ਸਮੇਂ ਖੇਤ ਦੇ ਬਾਹਰ ਬੈਠਾ ਹੈ ਜਿਹੜਾ ਪਾਣੀ ਪਾ ਰਿਹਾ। ਆਪਾਂ ਜੇ ਉਸਨੂੰ ਸਵਾਲ ਕਰਾਂਗੇ ਤਾਂ ਕਿਧਰੇ ਨਾ ਕਿਧਰੇ ਬੇਇਨਸਾਫੀ ਹੈ, ਆਪਾਂ ਗਲਤ ਬੰਦੇ ਨੂੰ ਟਾਰਗੇਟ ਕਰ ਰਹੇ ਹਾਂ। ਤੇ ਬਾਕੀ ਜਿਹੜੀਆਂ ਗੱਲਾਂ ਹੋਣੇ ਹੋਈਆਂ ਮੈਂ ਥੋੜਾ ਜਿਹਾ ਇਹਦਾ ਮਤਲਬ ਸਰ ਵੀ ਆਮ ਆਦਮੀ ਪਾਰਟੀ ਸਰਕਾਰ ਦੀ ਜਿਹੜੀ ਇਮੇਜ ਨੂੰ ਖੋਰਾ ਲਾਉਣ ਦੀ ਕੋਸ਼ਿਸ਼ ਹੈ ਉਹਨੂੰ ਦੁਬਾਰਾ ਉਸੇ ਲੀਹ 'ਤੇ ਲੈ ਕੇ ਆਉਣ ਦੀ ਤੁਸੀਂ ਕੋਸ਼ਿਸ਼ ਵਿੱਚ ਲੱਗੇ ਹੋਏ ਹੋ ਬਲੌਤਰ ਸਾਹਿਬ, ਇਮੇਜ ਬਿਲਡਿੰਗ ਮੰਨਾਂ ਇਹਨੂੰ ਮੈਂ? ਇਟਸ ਨੋਟ ਇਮੇਜ ਬਿਲਡਿੰਗ, ਸਾਡੇ ਬੰਦੇ ਦੀ ਇਮੇਜ ਜਿਹੜੀ ਆ ਉਹਦੇ ਕੰਮਾਂ ਨਾਲ ਬਣਦੀ ਹੈਗੀ ਹੈ। ਲੇਕਿਨ ਬਲੌਤਰ ਸਾਹਿਬ ਤੁਸੀਂ ਤਾਂ ਆਪ ਕਹਿੰਦੇ ਸੀ ਸਾਡਾ ਕੰਮ ਬੋਲਦਾ, ਹੁਣ ਤੁਸੀਂ ਕਹਿੰਦੇ ਪੰਜਾਬ ਬੋਲਦਾ ਸਰ? ਬਿਲਕੁਲ ਬੋਲਦਾ ਜੀ, ਲੇਕਿਨ ਫਿਰ ਜੇ ਜਿਸ ਤਰ੍ਹਾਂ ਮੈਂ ਪਹਿਲਾਂ ਕਿਹਾ ਹੈਗਾ ਕਿ ਜਿਹੜੇ ਬੇਸ਼ਰਮ ਲੋਕ ਆਪਣੇ ਆਪ ਨੂੰ ਆਪਣੇ ਕਰਮਾਂ ਤੇ ਨਹੀਂ ਪਛਤਾਉਂਦੇ ਔਰ ਅੱਗੇ ਹੋ ਕੇ ਜਿਹੜਾ ਆਪਣੇ ਆਪ ਨੂੰ ਸਾਫ਼ ਸੁਥਰਾ ਕਰਕੇ ਪੇਸ਼ ਕਰਨਾ ਚਾਹੁੰਦੇ ਹੈ ਉਹਨਾਂ ਨੂੰ ਐਕਸਪੋਜ਼ ਕਰਨ ਦੀ ਲੋੜ ਹੈ। ਤੇ ਮੈਨੂੰ ਪਲੀਜ਼ ਇੱਕ ਮਿੰਟ ਦੇ ਦਿਓ, ਫਟਾਫਟ ਬੋਲੀਏ। ਜਿਵੇਂ ਪਲਾਈ ਸਾਹਿਬ ਨੇ ਕਿਹਾ ਸੀ ਜਾਂ ਰੌਂਟੀ ਰਾਮ ਜੀ ਨੇ ਵੀ ਕਿਹਾ ਸੀ ਕਿ ਆਪਸੀ ਵਿਸ਼ਵਾਸ ਦੇ ਨਾਲ ਮਾਹੌਲ ਬਣਾ ਕੇ, ਸਰ
आम आदमी पार्टी ते साडियां जिहड़ियां विरोधी पार्टियां ने एक दूजे दियां एंटी थीसिस ने, जिहड़ियां विरोधी पार्टियां ने हुण तक पंजाब नूं लुटदियां रहियां ने उहनां दा ज़्यादा फोकस जिहड़ा है बेईमानी भ्रष्टाचार माफिया राज वल रहा है, और साडा जिहड़ा फोकस है साफ सुथरी राजनीति ईमानदारी और पंजाब दे हित वल है। सो एक मैं समझदा कि एक दूजे का विश्वास जिहड़ा आपसी विश्वास बनाना बड़ा मुश्किल होएगा इत्थे, क्योंकि साडी विचारधारा ही बिल्कुल डिफरेंट है, कोई तो बिल्कुल लुटणी है। बहुत बहुत वक्त नहीं है सर, वक्त नहीं है मलोत्र साहब, तुसीं भी पूरा पूरा टाइम ही देना उत्थे, मेरे कोई वक्त नहीं है सर। बहुत धन्यवाद मलोत्र साहब तुहाडा, अमरोड़की राम जी तुहाडा बहुत धन्यवाद, प्राई साहब तुहाडा बहुत धन्यवाद, नरेंद्र कुमार अखीले सैगमेंट विच साडे नाल नहीं सी उहनां दा भी धन्यवाद। विरोधियों का किनारा असी यह सवाल किया सी, पर उस किनारे दे विचाले किस दा की एजेंडा है उस ते फोकस करन दी कोशिश की है। डिबेट तुहानूं किवें लगी असी इंतजार करांगे तुहाडी फीडबैक का, बहुत धन्यवाद।